जुड़ चुके सारे प्यारे प्यारे स्रोतियां दा कांशी टीवी दे विहड़े विच स्वागत आ। आशा मल जी वालों सारयां नूं प्यारी प्यारी जय गुरदेव, जय भीम, जय वाल्मीकि जी, सत श्री अकाल, नमस्कार, अदाब कहिंदे हुए असी अपना अगे पहला दी तरह अपना जिदा का प्रोग्राम छोटी जी कहानी लैके आउंदी हुंदी। अज भी मैं छोटी जी कहानी लैके आई हाँ, तो तुसी मेरा पूरा साथ देना ते नाले तुसी पहला तो ध्यान ना सुनियो तो फिर तुसी उहदे ते गलबात कर सकते हैं, तो टैलीफोन भी कर सकते हैं। अजे लैना थोड़ी जी मैं कहानी पढ़ के फिर खोलूँगी। अच्छा, एक बार एक आदमी अपने 80 साल का बजुर्ग पिता जी नूं खाना खाने लई एक होटल विच लैके गया। खाना खाते समय बजुर्ग इंसान तो खाना उसके कपड़िया उपर डिग रहा सी ते उसका मूँह भी लिबड़ गया सी। होटल विच बैठे सारे लोग इस तरह दे खान दे तरीके नूं लैके आपस विच उस बजुर्ग ते उस दे बेटे दियां गल्लां करन लगे। कुछ लोग गलत मन रहे सी। एक इंसान तो यह कह रहा सी कि इस बुढ़े इंसान नूं होटल विच खाना खाने दी लई क्यों लैके आया। वह आदमी चुप चाप अपने पिता जी नाल खाना खाता रहा। खाना खत्म होने के बाद उसने उसनू वॉशरूम च लै गया ते उत्थे लिजा के उहदा मूँह ते कपड़े साफ किए, फिर बाल कंघी किए, फिर उसनू बाहर लै आया। सारे लोग हुण उन्हां वल चुप चाप देख रहे सी, कोई कुछ भी नहीं सी बोल रहा। उस आदमी ने बिल अपना अदा किया ते अपने पिता जी नूं होटल तो लैके बाहर निकलिया। बाहर निकलने लई चल पिया तो अचानक पिछों एक बजुर्ग ने आवाज़ मारी बेटा तुसी कुछ छड़ के गए हो। जी मैं कुछ नहीं छड़िया, सब कुछ मैं लै आया, उस आदमी ने जवाब दिता। उस बजुर्ग इंसान ने कहा, पुत्र जी कोई चीज़ नहीं छड़ के चले, तुसी हर पुत लई हर धी लई एक सबक अते हर पिता लई एक उम्मीद छड़ के गए हैं। देखो जी, पिता लई उम्मीद आ, माँ पिया लई वह उम्मीद हुंदे आ जिहड़े धियां पुत हुंदे आ, ते जिहड़े देख के जिदा कतराउंदे सीगे जां देख के गल्लां करदे सीगे उन्हां लई एक सबक आ, उम्मीद सबक। सबक मैं कहिंदी जे कोई चंगा काम करदा आ, जे कोई अपने मापियां दी सेवा करदा आ जां मापियां नूं देखभाल करदा आ, जिहड़े इदां दीआं गल्लां करदे उन्हां नूं उन्हां तों सबक सीखणा चाहीदा आ, उन्हां नूं लोड़ आ सबक सीखण दी। जिहड़े बाकी मापे जिहड़े हुंदे आ, जिदा छोटे बच्चा है, मैं छोटे बच्चे ते गल आउंदी आ, छोटे बच्चे नूं अपने मापियां तों पूरी उम्मीद हुंदी आ, उन्हें हर एक खुशी उन्हां तों मिलदी आ, मापे तों बच्चियां नूं। तो फिर इस तरह ही हुंदी आ, जदों बच्चे मापे बुढ़े होण लगदे तो मापियां नूं भी उम्मीद हुंदी आ, उन्हां नूं भी पूरी उम्मीद हुंदी अपने बच्चियां तों। ये तो इदां ही है, दुनिया आ संसार विच चली आई आ ते चली जाणी आ, तो तुसी एक दूसरे की उम्मीद मैं कहती हुंदी आ भी उम्मीद ते खरे उतरो, खरे उतरना चाहिदा आ, ते जे कोई चंगा काम करदा उस तो सब कुछ सीखो। तो हुण असीं लाइनां खोल दित्तियां आ, तुसीं अपने विचार भी दे सकदे आ, तुसीं अनमोल वचन भी लिया सकदे आ, कविता भी लिया सकदे आ, गल्लां बातां भी मेरे नाल कर सकदे आ, पर गल्लां जो भी तुसीं करना थोड़ा जिहा छोट रखियो, क्योंकि मैं चाहुंदी हुंदी आ कोई रह ना जावे, भी सारिआं नूं थोड़ा थोड़ा टाइम मिलदा रहे, इहदे नाल फिर बाकी सारिआं दा भी सोहणा, हर एक दा जी करदा हुंदा थोड़ी जी गल करने नूं। तो तुसीं हुण टैलीफोन ते गल्लबात मेरे नाल कर सकदे आ, तां इह देखो जी एक उम्मीद भी आ सबक भी आ, तो इहदे तों आपां नूं कई गल्लां सीखण दी भी लोड़ हैगी आ। हाँ, एक गल मैं जरूर कहिंदी आ, बच्चा जदों सियाणा कोई हुंदा आ, जिहदा बच्चा हुंदा उह सियाणा फिर बच्चे वांगू हो जांदा आ, उहदी सुरती फिर थोड़ी जी इदां हो जांदी आ, उन्हूं नहीं समझ लगती, कई बार नहीं पता लगता, वो फिर बच्चे वांगू खाना पीना भी डुल जाता है, हो जाता इदा। बच्चे जो छोटे छोटे होंदे बच्चे भी तो इदा ही करते, तो माँ पे किन्ने प्यार ना उन्हां नूं पालदे आ, किन्ना कुछ करदे आ, तो मापे उम्मीद रखते आ बच्चों तो बच्चे रखते मापियां तो,
ਇਹਦੇ ਤੇ ਹੁਣ ਖਰੇ ਉਤਰਨੇ ਦੀ ਤੁਹਾਨੂੰ ਲੋੜ ਆ, ਆਪਾਂ ਨੂੰ ਲੋੜ ਆ, ਸਾਨੂੰ ਲੋੜ ਆ। ਤੇ ਤੁਸੀਂ ਟੈਲੀਫੋਨ ਕਰ ਸਕਦੇ ਆ, ਟੈਲੀਫੋਨ ਤੇ ਜਿਹੜੀਆਂ ਵੀ ਗੱਲਾਂ ਕਰਨੀਆਂ ਤੁਸੀਂ ਕਰ ਸਕਦੇ ਆ, ਤੇ ਅਨਮੋਲ ਵਚਨ ਵੀ ਲਿਆ ਸਕਦੇ ਆ, ਤੇ ਕਵਿਤਾ ਗਜ਼ਲ ਵੀ ਪੜ ਸਕਦੇ ਆ। ਬਾਕੀ ਜਿੱਦਾਂ ਕਹਿੰਦੇ ਆ ਵੀ ਪੱਥਰ ਕੀ ਦੁਨੀਆ ਜਜ਼ਬਾਤ ਨਹੀਂ ਸਮਝਦੀ, ਦਿਲ ਮੇਂ ਕਿਆ ਹੈ ਬਾਤ ਨਹੀਂ ਸਮਝਦੀ, ਤਨਹਾ ਤੋਂ ਚਾਂਦ ਵੀ ਹੈ ਸਤਾਰੋਂ ਕੇ ਵਿੱਚ, ਪਰ ਚਾਂਦ ਕਾ ਉਹ ਰਾਤ, ਚਾਂਦ ਕਾ ਦਰਦ ਉਹ ਰਾਤ ਨਹੀਂ ਸਮਝਦੀ। ਕਈ ਵਾਰੀ ਇੱਦਾਂ ਹੁੰਦੀ ਆ, ਕਈ ਵਾਰੀ ਦਰਦ ਇੱਦਾਂ ਦਾ ਹੁੰਦਾ ਆ ਕੋਈ ਦੂਸਰਾ ਨਹੀਂ ਸਮਝਦਾ, ਨਹੀਂ ਪਤਾ ਲੱਗਦਾ। ਜਿੱਦਾਂ ਰਾਤ ਨੂੰ ਹੁਣ ਕੀ ਪਤਾ ਚੰਦ ਦਾ ਦਰਦ ਕੀ ਆ, ਸਾਰੀ ਦਿਨ ਨੂੰ ਤਾਂ ਨਹੀਂ, ਉਹ ਰਾਤ ਨੂੰ ਨਿਕਲਦਾ ਆ। ਇਸੇ ਤਰ੍ਹਾਂ ਆ ਇਹ ਗੱਲਾਂ ਬਾਤਾਂ ਵੀ ਇਸੇ ਤਰ੍ਹਾਂ ਹੈਗੀਆਂ ਆ। ਕਈ ਵਾਰੀ ਗੱਲਾਂ ਇੱਦਾਂ ਦੀਆਂ ਹੁੰਦੀਆਂ ਆ, ਸਿਆਣੇ ਜਿਹੜੇ ਹੁੰਦੇ ਆ ਵਿਚਾਰੇ, ਇਹ ਕੋਈ ਵੀ ਨਹੀਂ ਚਾਹੁੰਦਾ ਵੀ ਮੈਨੂੰ ਕੋਈ ਇੱਦਾਂ ਦਾ ਰੋਗ ਲੱਗੇ ਜਾਂ ਮੈਨੂੰ ਕੋਈ ਇੱਦਾਂ ਦੀ ਬਿਮਾਰੀ ਆਵੇ ਜਿਹਦੇ ਨਾਲ ਮੇਰੇ ਇੱਦਾਂ ਦੇ ਹਾਲਾਤ ਹੋਣ। ਹਰ ਕੋਈ ਚਾਹੁੰਦਾ ਮੈਂ ਜਿੰਨਾ ਚੱਕ ਮੇਰੀ ਜ਼ਿੰਦਗੀ ਆ ਮੈਂ ਠੀਕ ਠਾਕ ਰਵਾਂ, ਮੈਂ ਆਪਣੀ ਜ਼ਿੰਦਗੀ ਸੋਹਣੀ ਬਤੀਤ ਕਰਾਂ। ਪਰ ਕਈ ਵਾਰੀ ਕਈ ਗੱਲਾਂ ਸਾਡੇ ਬੱਸ ਵਿੱਚ ਨਹੀਂ ਹੈਗੀਆਂ, ਕੋਈ ਨਹੀਂ ਪਤਾ ਲੱਗਦਾ ਬੰਦੇ ਨੂੰ। ਕਈ ਵਾਰੀ ਇੱਦਾਂ ਦੀਆਂ ਗੱਲਾਂ ਬਾਤਾਂ ਹੋ ਜਾ ਸਿਹਤ 'ਤੇ ਹੁੰਦਾ ਆ, ਅਤੇ ਦੁੱਖਾਂ ਦਾ ਨਹੀਂ ਪਤਾ ਲੱਗਦਾ, ਦੁੱਖ ਕਿੱਥੋਂ ਆ ਜਾਂਦੇ ਆ ਇਹ ਕਿਸੇ ਨੂੰ ਨਹੀਂ ਭੇਤ ਹੈਗਾ। ਅਤੇ ਜ਼ਿੰਦਗੀ ਆ, ਜ਼ਿੰਦਗੀ ਵਿੱਚ ਦੁੱਖ ਸੁੱਖ ਜਿੱਦਾਂ ਇਹ ਦੋ ਪਹਿਲੂ ਹੁੰਦੇ ਜ਼ਿੰਦਗੀ ਦੇ, ਦੁੱਖ ਵੀ ਆ ਤਾਂ ਸੁੱਖ ਵੀ ਆ। ਸੁੱਖ ਤਾਂ ਚਲੋ ਇਹ ਜਿੰਨਾ ਹੁੰਦਾ ਹੁੰਦਾ ਹੀ ਆ, ਤਾਂ ਦੁੱਖ ਜਿਹੜਾ ਹੁੰਦਾ ਉਹ ਲੰਬਾ ਹੁੰਦਾ ਆ, ਦੁੱਖ ਛੇਤੀ ਨਹੀਂ ਜਿੱਦਾਂ ਕਹਿੰਦੇ ਆ ਵੀ ਜਾਂਦਾ ਨਹੀਂ ਹੈਗਾ। ਅਤੇ ਕੋਸ਼ਿਸ਼ ਇਹ ਹੁੰਦੀ ਆ ਬੰਦਾ ਹਰ ਇੱਕ ਦਾ ਇੱਕ ਦੂਜੇ ਦੇ ਦੁੱਖ ਦੇ ਟਾਈਮ 'ਤੇ ਸਾਥ ਦੇਵੇ, ਉਹੀ ਇਨਸਾਨ ਹੁੰਦਾ ਆ। ਜਿਹੜਾ ਦੁੱਖ ਦੇ ਵੇਲੇ ਕੰਮ ਨਾ ਆਇਆ ਉਹਦਾ ਕੀ ਆ, ਅਤੇ ਕੋਈ ਫਾਇਦਾ ਨਹੀਂ ਹੁੰਦਾ ਹੈਗਾ। ਇੱਕ ਪਲ ਕੀ ਜੇ ਬਾਤ ਨਹੀਂ, ਦੋ ਪਲ ਕਾ ਜੇ ਸਾਥ ਨਹੀਂ, ਕਹਿਣੇ ਕੋ ਤੋ ਜ਼ਿੰਦਗੀ ਜਨਤ ਸੇ ਜਨਤ ਸੇ ਪਿਆਰੀ ਹੈ, ਪਰ ਵੋ ਸਾਥ ਹੀ ਕਿਹਾ ਜਿਸਮੇ ਤੇਰਾ ਹੱਥ ਨਹੀਂ। ਇੱਕ ਦੂਜੇ ਦਾ ਹੱਥ ਜ਼ਰੂਰੀ ਚਾਹੀਦਾ ਆ, ਇੱਕ ਦੂਜੇ ਦਾ ਸਾਥ ਵੀ ਚਾਹੀਦਾ ਆ, ਸਾਥ ਦੇ ਨਾਲ ਹੀ ਜ਼ਿੰਦਗੀ ਚੱਲਦੀ ਆ। ਜੇ ਤੁਸੀਂ ਆਪ ਇੱਕ ਦੂਜੇ ਦਾ ਸਾਥ ਦਿਉਂਗੇ ਤਾਂ ਤੁਹਾਡੀ ਜ਼ਿੰਦਗੀ ਬਹੁਤ ਵਧੀਆ ਚੱਲ ਜਾਣੀ ਆ, ਇੰਨੀ ਸੋਹਣੀ ਚੱਲ ਜਾਣੀ ਆ, ਤੁਹਾਨੂੰ ਪਤਾ ਨਹੀਂ ਲੱਗਣਾ ਸਾਡੀ ਜ਼ਿੰਦਗੀ ਕਿੱਦਾਂ ਗੁਜ਼ਰ ਗਈ ਆ। ਸਾਥ ਦੇਣੇ ਦੀ ਲੋੜ ਹੁੰਦੀ ਆ, ਸਾਥ ਦਵੋ ਇੱਕ ਦੂਸਰੇ ਦਾ, ਸਾਥ ਦੇਣਾ ਚਾਹੀਦਾ ਵੀ ਆ, ਹਰ ਇੱਕ ਨੂੰ ਦੇਣਾ ਚਾਹੀਦਾ ਆ। ਸਾਥੀ ਨੂੰ ਵੀ ਸਾਥ ਦੇਣਾ ਚਾਹੀਦਾ ਇੱਕ ਦੂਜੇ ਦਾ, ਬੱਚਿਆਂ ਨੂੰ ਵੀ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਆ। ਕਈ ਵਾਰੀ ਨਹੀਂ, ਕਈ ਘਰਾਂ 'ਚ ਨਹੀਂ ਬੱਚੇ ਸਾਥ ਦਿੰਦੇ, ਪਰ ਬਹੁਤ ਫਰਕ ਆ ਇਹਨਾਂ ਗੱਲਾਂ ਦਾ, ਸੋਚਦੇ ਕਈ ਨਹੀਂ ਹੈਗੇ ਇਹਨਾਂ ਗੱਲਾਂ ਨੂੰ। ਜਿੱਦਾਂ ਕਈ ਗੱਲਾਂ ਮੈਂ ਦੇਖਦੀ ਹਾਂ, ਪੜ੍ਹਦੀ ਹਾਂ, ਤਾਂ ਮੈਨੂੰ ਬੜਾ ਅਫਸੋਸ ਵੀ ਹੁੰਦਾ ਹੈ, ਬੜਾ ਦੁੱਖ ਵੀ ਲੱਗਦਾ ਕਈਆਂ ਗੱਲਾਂ ਦਾ, ਵੀ ਇੱਦਾਂ ਵੀ ਹੋ ਸਕਦੀ ਆ। ਕਈ ਵਾਰੀ ਮੈਂ ਇੱਕ ਗੱਲ ਸੁਣੀ, ਪੜ੍ਹੀ ਤਾਂ ਦੇਖਿਆ ਤਾਂ ਮੈਨੂੰ ਇੱਦਾਂ ਲੱਗਾ, ਇੱਕ ਮੁੰਡਾ ਕਹਿੰਦਾ ਆਪਣੇ ਬਾਬੇ ਨੂੰ, ਬਾਬਾ ਜੀ ਜੋ ਤੁਹਾਡਾ ਸਮਾਂ ਸੀਗਾ ਅਤੇ ਤੁਸੀਂ ਕਿੱਦਾਂ ਰਹਿੰਦੇ ਸੀਗੇ? ਉਹ ਕਹਿੰਦਾ, ਮੁੰਡਾ ਕਹਿੰਦਾ ਵੀ ਤੁਹਾਡੇ ਸਮੇਂ ਦੇ ਵਿੱਚ, ਹਾਂਜੀ ਅੱਗੇ ਕੋਲ ਹਾਲ ਵੱਧਦੇ ਹਾਂ। ਹੈਲੋ ਜੀ, ਕਾਂਸ਼ੀ ਟੀਵੀ 'ਤੇ ਸਵਾਗਤ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਨਮਸਤੇ ਜੀ, ਸੁਣਨ ਵਾਲਿਆਂ ਸਰੋਤਿਆਂ ਨੂੰ, ਦੇਖਣ ਵਾਲਿਆਂ ਨੂੰ। ਹਾਂਜੀ, ਮਦਨ ਬੇਜ ਦੀ ਤਰਫ ਤੇ। ਹਾਂ ਮਦਨ ਬੇਜ ਜੀ, ਪਹਿਲਾਂ ਤੁਹਾਨੂੰ ਪਿਆਰੀ ਪਿਆਰੀ ਜਾਗਰਦੇਵ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਛਾ, ਥੈਂਕ ਯੂ ਜੀ। ਅਤੇ ਜਿਹੜੀ ਤੁਸੀਂ ਸਟੋਰੀ ਸੁਣਾਈ ਆ, ਹਾਂਜੀ, ਜਿਹਦੀ ਔਲਾਦ ਚੰਗੀ ਆ ਉਹਦੇ ਨਾਲ ਦਾ ਕੋਈ ਉਮੀਦ ਨਹੀਂ ਜੀ, ਜਿਹੜੇ ਜਿਹਦੀ ਔਲਾਦ ਚੰਗੀ ਆ ਉਹਦੇ ਨਾਲ ਦਾ ਕੋਈ ਉਮੀਦ ਨਹੀਂ ਪੈਸੇ ਨਾਲ ਹੀ। ਹਾਂਜੀ, ਜਿਹੜੀ ਪੈਸੇ ਦੀ ਹੁੰਦੀ ਆ ਇਹ ਗਰੀਬੀ ਮੀਰੀ ਨਹੀਂ ਹੁੰਦੀ, ਜਿਹੜੀ ਕਰਮਾਂ ਦੀ ਹੁੰਦੀ ਆ ਇਹ ਤਾਂ, ਜਿਹਦੇ ਕਰਮ ਚੰਗੇ ਆ ਉਹ ਚੰਗਾ ਭੋਗਦਾ। ਉਹਨਾਂ ਨੂੰ ਉਹਨਾਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ, ਜਿਹੜੇ ਲੋਕ ਗੱਲਾਂ ਕਰਦੇ ਸੀ, ਬੁਢਾਪਾ ਹਰੇਕ ਤੇ ਆਣਾ ਜੀ, ਬੁਢਾਪਾ ਹਰੇਕ ਤੇ ਆਣਾ। ਇੱਕ ਦੇ ਬੁਢਾਪੇ ਤੇ ਮੈਂ ਚਾਰ ਲਾਈਨਾਂ ਪੇਸ਼ ਕਰ ਰਿਹਾ, ਆਪ ਦੀ ਇਜਾਜ਼ਤ ਹੋਵੇ। ਹਾਂਜੀ ਹਾਂਜੀ, ਬੁਢਾਪਾ ਹੀ ਬੁਢਾਪਾ ਸਾਡਾ ਸਾਥੀ ਆ ਜੀ। ਹਾਂਜੀ, ਇਹਦੀ ਹਰ ਬਾਤ ਬਾਕੀ ਹੈ, ਬੁਢਾਪਾ ਹੀ ਬੁਢਾਪਾ ਸਾਡਾ ਸਾਥੀ ਹੈ, ਕਦੇ ਕਦੇ ਕਭੀ ਖਿਲਾਤਾ ਹੈ ਕਭੀ ਹਸਾਤਾ ਹੈ, ਕਭੀ ਬਾਹੋਂ ਫੜ ਕੇ ਮੌਤ ਕੇ ਪਾਸ ਬਿਠਾਤਾ ਹੈ, ਬੁਢਾਪਾ ਹੀ ਸਾਡਾ ਸਾਥੀ ਹੈ, ਇਸ ਦੀ ਹਰ ਬਾਤ ਬਾਕੀ ਹੈ।
जी बुढ़ापा तो हर आदमी बनाता है मगर बुढ़ापे बुढ़ापे का बुढ़ापे ही गला बुढ़ापा ही गला लगाता है जी बुढ़ापा ही सच्चा साथी है हाँ जी हाँ जी थैंक यू बुढ़ापा ही बुढ़ापा साडा साथी है इसकी हर बात बाकी है कई बार लोग बुढ़ापे नू गाला कढ़दे ने हाँ जी हाँ जी थैंक यू कई बार लोग बुढ़ापे नू गाला कढ़दे ने कहिंदे आ गया बुढ़ापा पै गया स्यापा आ गया बुढ़ापा पै गया फिर भी जे जिंदगी दा साथी है जी राखा है सॉरी फिर भी जे जिंदगी दा राखा है बुढ़ापा ही बुढ़ापा साडा साथी है हाँ जी थैंक यू कई लोग मदना गुण पै गांदे ने जी कोई गाला कढ़दा कोई सतांदे ने कढ के सतांदे ने जी तेन कई कई लोग मदना गुण पै गांदे ने जी कई गाला कढ़ के सतांदे ने उठिया ना जावे गोडिया तो किटे कहांदे ने बुढ़ापा ही बुढ़ापा साडा साथी है जी बुढ़ापे दी हर बात बाकी है थैंक यू जी हाँ जी ये सी मदन बेजी जी हाँ जी बहुत देखो बुढ़ापे तो सुना के गए सच्चिया गल्लां आ सच्चिया गल्लां ते मैं कहिंदी सच्चिया गल्लां कर लैनिया चाहिए दो जो दिल च हुंदी है कर लैनी चाहिए है जिदा मैं गल करती सी भी मुंडे ने अपने बाबे नूं पुछया भी बाबा जी भी जदों तुसीं तुहाडा टाइम सीगा भी तुसीं किदां रहिंदे सीगे तां ਵੀ ਤੁਹਾਡੇ ਟਾਈਮ ਦੇ ਵਿੱਚ ਤਾਂ ਕੋਈ ਟੈਕਨੋਲੋਜੀ ਨਹੀਂ ਸੀਗੀ ਕੋਈ ਕੰਪਿਊਟਰ ਨਹੀਂ ਸੀਗਾ ਕੋਈ ਮੋਬਾਈਲ ਨਹੀਂ ਸੀਗਾ ਅੱਗੇ ਕੋਲ ਆਲ ਵੱਧਦੇ ਹਾਂ ਹੈਲੋ ਜੀ ਕਾਂਛੀ ਟੀਵੀ 'ਤੇ ਸਵਾਗਤ ਹੈ ਜੀ ਆਸ਼ਾ ਮਾਲ ਜੀ ਮੈਂ ਤੇਜੂ ਬੋਲ ਰਿਹਾ ਹਾਂਜੀ ਤੇਜੀ ਜੀ ਪਹਿਲਾਂ ਤਾਂ ਤੁਹਾਨੂੰ ਜੈ ਵਾਲਮੀਕ ਜੀ ਜੈ ਗੁਰਦੇਵ ਜੀ ਜੈ ਵਾਲਮੀਕੀ ਜੀ ਜੈ ਗੁਰਦੇਵ ਜੀ ਅਤੇ ਆਪ ਜੀ ਨਾਲ ਕੁਛ ਆਪ ਦਾ ਟੋਪਿਕ ਬਹੁਤ ਅੱਛਾ ਰੱਖਿਆ ਹੋਇਆ ਜੀ ਥੈਂਕ ਯੂ ਜੀ अच्छा ते मैं शुरुआत विच आप जी नू खुशखबरी देनी चाहना हाँ हाँ जी कि सत्या मैमी जी नू तुसी जानदे हो हाँ जी उन्हां दी दोती जी दी शादी जी संजीव गिल दे नाल हुई हाँ जी ऐस शनिचरवार हाँ जी श्री गुरु रविदास भवन बैथफुट विच जी ते ਤੁਸੀਂ ਜਾਣਦੇ ਹੋ ਕਿ ਆਪਣੇ ਸਤਿਆ ਮੈਮੀ ਜੀ ਬਹੁਤ ਅੱਛੇ ਸੁਭਾਅ ਦੇ ਹਨ ਹਾਂਜੀ ਦਾਨੀ ਹੈ ਬਹੁਤ ਆ ਹਾਂਜੀ ਅਸੀਂ ਉਹਨਾਂ ਨੂੰ ਵਧਾਈਆਂ ਦਿੰਦੇ ਹਾਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਕਾਂਛੀ ਟੀਵੀ ਦੇ ਸਟੂਡੀਓ ਵੱਲੋਂ ਜਿੰਨੇ ਵੀ ਪ੍ਰੈਜੈਂਟਰ ਆ ਜਿੰਨੇ ਵੀ ਆਪਣੇ ਸਾਰੇ ਮੈਨੇਜਮੈਂਟ ਆ ਅਤੇ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਵੀ ਦਿੰਦੇ ਹਾਂ ਉਹਨਾਂ ਨੂੰ ਅਸੀਂ ਹਾਂਜੀ ਅਤੇ ਮੈਂ ਉਹ ਆਪ ਜੀ ਅੱਗੇ ਇਹ ਕੁਛ ਸ਼ਬਦ ਵਿਚਾਰ ਪੇਸ਼ ਕਰਨੇ ਚਾਹੁੰਦਾ ਹਾਂ ਹਾਂਜੀ ਜ਼ਰੂਰ ਜੀ ਜਿਹੜੇ ਕਿ ਆਪਣੇ ਸਾਹਿਬਾਨ ਗੁਰੂ ਰਵਿਦਾਸ ਜੀ ਨੇ ਜੀ ਭਗਵਾਨ ਵਾਲਮੀਕੀ ਜੀ ਦੇ ਮੁਤਲਕ ਅਰਪਣ ਕੀਤੇ ਹਨ ਜੀ ਤੇ ਉਹਨੂੰ ਤੁਸੀਂ ਮੈਂ ਪੇਸ਼ ਕਰ ਰਿਹਾ ਜ਼ਰੂਰ ਕਰੋ ਜੀ ਕਿਸ ਤਰ੍ਹਾਂ ਉਦਾਂ ਹੀ ਗਾ ਕੇ ਸੁਣਾ ਦਵਾਂ ਕਿ ਢੋਲਕ ਨਾਲ ਜਿੱਦਾਂ ਤੁਹਾਡਾ ਦਿਲ ਕਰਦਾ ਤੁਸੀਂ ਸੁਣਾ ਦਿਓ ਤੁਹਾਡੀ ਇੱਛਾ ਤੇ ਹੈ ਹਾਂਜੀ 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 ਹੈਲੋ ਕਟ ਕਰਮ ਕਲ ਸੰਜੁਗਤ ਹੈ ਹਰ ਭਗਤੀ ਹਿਰ ਦੇ ਨਾਹੀ ਕਟ ਕਰਮ ਕਲ ਸੰਜੁਗਤ ਹੈ ਹਰ ਭਗਤੀ ਹਿਰ ਦੇ ਨਾਹੀ ਚਰਨਾਰ ਬਿੰਦ ਨਾ ਕਥਾ ਬਾਵੇ ਸੁਪਚ ਬਲੀ ਸਮਾਨੀ ਰੇ ਚਿਤ ਚੇਤੀ ਚੇਤ ਅਚੇਤ ਕਾਇਨਾ ਵਾਲਮੀਕੀ ਦੇਖ ਰੇ ਚਿਤ ਚੇਤੀ ਅਚੇਤ ਕਾਇਨਾ ਵਾਲਮੀਕੀ ਦੇਖ ਕਿਸ ਜਾਤੀ ਤੇ ਕੀ ਪਦਰ ਅਮਰੀਓ ਰਾਮ ਭਗਤ ਵੀ
सेख खट कर्म कल संयुक्त है हर भक्ति हिर ते नाही सुहान सत्र अजात सब ते कृष्ण लावे हेत सुहान सत्र अजात सब ते कृष्ण लावे हेत लोग बतरा क्या सरा है तीन लोग पर कर्म कल संजुगत है पर भक्ति हिर ते नाही अजामल पिंगला लभत कुंचर गाए हर ते पास अजामल पिंगला लभत कुंचर गए हर के पास ऐसे दुर्मति निस्तरे तू क्यों ना करे रवि दास खट कर्म कुल संजोगत है हर भक्ति देना ही चरनार बिंद ना कथा भावे स्पच बलि समानी स्पच बलि समानी स्पच बलि समानी हेलो हाँ जी खुशखबरी है संजीव गिल वाल्मीकियन बरादरी चो है जी ते जे जड़ा नाता होया इस दे विच बराबरता आई आउंदी है साडे धर्मां दे गुरु रविदास जी ने भगवान वाल्मीकि जी नूं बहुत उच्ची उस्तति दित्ती है जी ते इस नूं मद्देनजर रखदे होए हां जी असी गुरु रविदास महाराज जी दी और गुरु रविदास जी नूं एक ज्योत दे दो प्रकाश प्रभु वाल्मीकि जी जी ते गुरु रविदास जी दा सत्कार दिंदे जी इन्हां शब्दां नाल आप जी पासे आग्या चाहुंदे हां जी जय गुरदेव धन गुरदेव जय वाल्मीक हाँ जी अपने तेजी जी सी गए देखो बहुत सोहना शब्द सुना के गए किन्नी सोहनी गल करके गए आ ते मेहनत बहुत जिदा मैं तो खो ही जाती जब मैं शब्द सुनती हाँ तो इन्हों का बहुत बहुत थैंक यू जिदा गल करती सी मैं भी जिदा बच्चे ने अपने बाबा जी ने पूछा दादा हाँ जी कोल वाल हाँ जी अगे कोल वाल वधदे हाँ हैलो जी कांशी टीवी ते स्वागत है जी ते मैं भी अनमोल बचन बोल दी हां भैन जी जी हां जी ए है वे सच्चे मोती हां जी जितन बाई कोई चीज है ता ओ है दिल जी बिल्कुल जितन बाई कोई चीज है ता ओ है दिल जी पीन लई कोई चीज है ता ओ है गुस्सा गुस्सा सही है पीन लई कोई चीज है ता ओ है गुस्सा हां जी खान लई कोई चीज है ता ओ है गम हां बिल्कुल खान लई कोई चीज है ता ओ है गम गम हां जी
देन लई कोई चीज है ता ओ है दान। दान बिल्कुल। देन लई कोई चीज है ता ओ है दान जी। दिखाण लई कोई चीज है हाँ ता ओ है ज्ञान। ज्ञान हाँ जी। दिखाण लई कोई चीज है ता ओ है ज्ञान जी। कहण लई कोई चीज है जी ता ओ है सच। हाँ जी। कहण लई कोई चीज है ता ओ है सच। हाँ जी। रखण लई कोई चीज है जी ता ओ है इज्जत। हाँ जी। रखण लई कोई चीज है ता ओ है इज्जत। हाँ जी। ना रखण वाली चीज है ता ओ है ईरखा। हाँ जी। ना रखण वाली चीज है ता ओ है ईरखा। ईरखा हाँ जी। ए मैं दो गल्ला ए सुचे मोती ए थोड़े ना सांझे कीते है जी। बहुत सोहने सुचे मोती सीगे। सच्चाई जड़ी हैगी आ हाँ जी आनी भी चाहिए है। सच्चाई जरूर होनी चाहिए है। हाँ जी। तो बहुत सोहना लैके आए तुसी। अच्छा जी। थैंक यू थोड़ा कर दे। अच्छा जी। हाँ जी। जय गुरदेव प्यारे हो। हाँ जी। धन गुरदेव अपने सिमरजीत चाल जी तुसी आया करो। अच्छा बहुत सोहनी बहुत सोहनी सुना के जड़े अनमोल वचन होंगे इन्हों च बहुत दम हों। हाँ जी। बहुत बहुत सिक्ख्या मिलती है जी। हाँ जी बहुत सिक्ख्या मिलती है। हाँ जी। तो तुसी जरूर ले आया करो। अच्छा जी। हाँ जी। वो कई बार भैन जी ऐसा होंगी है जेडे मेरे प्यारे प्यारे स्रोते आ मैं हर वेले उन्होंने चेत च रख दी कोई इदा दी गल नहीं हैगी याद करती रहिंदी आ। तुहाडे आउण नाल ही इत्थे देखो जी रौनकां वधदियां आ। बहुत सोहना लगता है। परमात्मा तुहानू चढ़दी गला च रखे तंदुरुस्त रखे हमेशा। अच्छा जी। तुहानू भी परमात्मा चढ़दी कला च रखे तंदुरुस्त रखे। हाँ जी। अच्छा जी। जय गुरदेव। हाँ धन गुरदेव सिमरजीत चाल जी। ये सिमरजीत चाल जी सीगे। हाँ जी। तो अनमोल वचन इन्हां च तो बहुत दम हुंदा आ। ये अनमोल वचन तो देखो जी सिक्ख्या बहुत मिलती आ। तो सच्चियां गल्लां जिहड़ियां हुंदियां उह आपां नूं जरूर अगे लियाउणियां चाहीदियां आ। हुण कांशी टीवी दे विच तां इह इही गल हैगी आ वी इह सच्चाई ते गल्लां लै के आउंदा आ। तां हो सकदा किसे नूं ना चंगीआं लगदीआं होण पर इस गल दा नहीं सोचणा चाहीदा। ते इह जिहड़े साडे स्रोते लै के आउंदे आ अनमोल वचन कविता गज़ल शब्द कोई गलबात भी करदे आ इहदे विच कांशी टीवी दा कोई लैणा देणा नहीं हैगा। कांशी टीवी इह साडे स्रोतियां दे आपणे हुंदे आ गल्लां बातां साडीआं आपणीआं हुंदीआं आ। तो इतने कांशी टीवी का कोई लेना देना नहीं होता। तो जिदा मैं गल करती सी अपने मुंडे की गल करती सी मैं एक भी अपनी बाबे नूं कहिंदा ना उदों कंप्यूटर सीगे ना कोई टेक्नोलॉजी सी ना कोई मोबाइल सीगा तां तुसी ओ टाइम च किदा रहिंदे सीगे। ओ फिर उन्हें बहुत सोहना बाबे ने जवाब दिता। ओ कहिंदा भी जे तुसी अज कल दे टाइम च किदा रहिंदे आ। ओ कहिण लगा अज टाइम अज कल दे टाइम विच कहिंदा ना कोई पाठ करदा ना कोई पूजा करदा ना कोई दान पुन करदा ना कोई शर्म करदा। मैनूं कहिण लगी नूं बहुत लगदा इदा कहिंदा अज कल कोई कोई मानदा ही नहीं कोई समझदा ही नहीं हैगा। कहिंदा किदां दा टाइम आ इह पर जिहड़ा कहिंदा साडा टाइम सीगा पर इह चीज़ां तां है नहीं सीगियां पर जो सीगा पर उह बहुत अनमोल सी। वो बहुत वधिया सी बड़ा प्यार सीगा लोकां च प्यार इन्ना सीगा जान छड़कदे सी एक दूसरे ते कोई फर्क नहीं सी हुंदा किसे दे कोई कुंडे जिंदे नहीं सी लाउंदा हुंदा कोई गेट नहीं सी लाउंदा हुंदा। उन्हां दिनां च बूहे खुले हुंदे सी बेड़े खुले हुंदे सीगे जिद्दां लंघदे वड़दे एक दूजे ते जा वड़दे सी। जे कोई रोटी खाता कहना तू भी रोटी खा ला जे कोई चाह पीता कहना आ जा चक तू भी चाह पी ला। इदा का टाइम सी हूँ का टाइम आ मेरा ख्याल नहीं कोई चाह का भी पुछता होगा कोई आ जोड़ा पुछता आ। तो कई बार कहें छे एवं यदा तो कम ही है तो लंघता पढ़ते रेंदे रोज़
ਅੱਗੇ ਕੋਲ ਆਲ ਵਾਦੇ ਆ। ਹੈਲੋ ਜੀ, ਕਾਂਸ਼ੀ ਟੀਵੀ ਤੇ ਸਵਾਗਤ ਹੈ ਜੀ। ਜੀ ਅਸ਼ਮਲ ਜੀ, ਜੀ ਨੂੰ ਚੈੱਕ ਦੇ ਪੈਣ ਜੀ। ਹਾਂਜੀ, ਧੰਨ ਕਰਦੇ ਵੀਰ ਜੀ। ਤੁਸੀਂ ਬਹੁਤ ਹੀ ਵਧੀਆ ਜਿਹੜੀਆਂ ਹੈ ਨਾ ਕਹਾਣੀ ਦੀਆਂ ਲੈਣਾਂ ਸੁਣਾਈਆਂ, ਉਹਦੇ ਵਿੱਚ ਗੱਲ ਆਸ ਦੀ ਹੈ, ਗੱਲ ਅੱਛੀ ਔਲਾਦ ਦੀ ਹੈ। ਹਾਂਜੀ, ਕਿਉਂਕਿ ਜ਼ਿੰਦਗੀ ਦਾ ਪੈਗਾਮ ਹੈ ਐਸਾ ਆਸਾਂ ਦੇ ਸੰਗ ਜਿਉਣਾ ਹੈ ਜੀ। ਆਸ ਚ ਬੁੱਝ ਜਾਏ ਜ਼ਿੰਦਗੀ ਮੁੱਕ ਜਾਏ, ਹਾਂਜੀ, ਜਿਉਂਦਾ ਰਹਿ ਕੇ ਫਿਰ ਲੈਣਾ ਹੈ। ਹਾਂਜੀ, ਆਪਾਂ ਆਸ ਦੇ ਨਾਲ ਹੀ ਜਿਉਂਦੇ ਹਾਂ ਔਰ ਇਹ ਵੀ ਆਸ ਕਰਦੇ ਹਾਂ ਕਿ ਸਾਡੀ ਜਿਹੜੀ ਔਲਾਦ ਹੈ ਉਹ ਅੱਛੀ ਹੋਵੇ। ਹਾਂਜੀ, ਜਿਸ ਵੇਲੇ ਸਾਨੂੰ ਸਹਾਰੇ ਦੀ ਲੋੜ ਹੋਵੇ ਉਹ ਸਾਨੂੰ ਸਹਾਰਾ ਵੀ ਦੇਵੇ। ਹਾਂਜੀ, ਇਹ ਨੈਚੁਰਲ ਗੱਲ ਹੈ। ਹਾਂਜੀ, ਪਰ ਜੇ ਨਹੀਂ ਬੱਚੇ ਕਰਦੇ ਇਸ ਦੇ ਇਹਦੇ ਵਿੱਚ ਤਾਂ ਵੈਸੇ ਉਹਨਾਂ ਨੇ ਬਹੁਤ ਫਸਿਲਟੀਆਂ ਦਿੱਤੀਆਂ, ਪਰ ਆਪਣੇ ਬੱਚਿਆਂ ਵਰਗੀ ਕੋਈ ਸੇਵਾ ਹੋ ਨਹੀਂ ਸਕਦੀ, ਕਿਉਂਕਿ ਉਹ ਆਪਣੀ ਆਪਣਾ ਜਿਹੜਾ ਹੁੰਦਾ ਉਹਨੂੰ ਆਪਣੇ ਦੀ ਪੂਰੀ ਖਿੱਚ ਹੁੰਦੀ ਆ, ਉਹਨੂੰ ਆਪਣੇ ਦਾ ਪਤਾ ਹੁੰਦਾ ਆ। ਜਿਹੜਾ ਬਗਾਨਾ ਮੰਨ ਲਓ ਲੜਕੀਆਂ ਕਰਦੀਆਂ ਵੀ ਆ ਇੱਥੇ ਦੀਆਂ ਨਰਸਾਂ, ਪਰ ਉਹ ਆਪਣੀ ਡਿਊਟੀ ਕਰਦੀਆਂ, ਪਰ ਜਿਹੜੇ ਆਪਣੇ ਬੱਚੇ ਹੁੰਦੇ ਆ ਉਹ ਆਪਣਾ ਖੂਨ ਹੁੰਦਾ, ਇਸ ਕਰਕੇ ਉਹਨਾਂ ਨੂੰ ਆਪਣਾ ਨੈਚੁਰਲੀ ਪਿਆਰ ਹੁੰਦਾ, ਖਿੱਚ ਹੁੰਦੀ ਆ। ਹਾਂਜੀ, ਸੋ ਮੈਨੂੰ ਸਰਵਣ ਦੀ ਬਹਿੰਗੀ ਇੱਕ ਕਵਿਤਾ ਦੀਆਂ ਕੁਛ ਲਾਈਨਾਂ ਮੈਂ ਲਿਖੀਆਂ ਸੀ ਤੁਹਾਡੇ ਨਾਲ, ਮੈਨੂੰ ਯਾਦ ਆ ਗਈਆਂ। ਮੈਂ ਸੋਚਦਾ ਕਿ ਤੁਹਾਡੇ ਨਾਲ ਇਹ ਲਾਈਨਾਂ ਮੈਂ ਜ਼ਰੂਰ ਸਾਂਝੀ ਕਰਾਂ ਜੀ, ਕਿ ਜਿਉਂ ਲਫ਼ਜ਼ਾਂ ਸੰਗ ਲਫ਼ਜ਼ ਜੋੜ ਨਜ਼ਮ ਬਣ ਜਾਂਦੀ ਹੈ, ਹਾਂਜੀ, ਅੱਖਰਾਂ ਦਾ ਜਸਤਾ ਮੇਲ ਫਿਰ ਕਵਿਤਾ ਕਹਿਲਾਉਂਦੀ ਹੈ, ਹਾਂਜੀ, ਇਉਂ ਸਰਵਣ ਦੀ ਬਹਿੰਗੀ ਹਿਮਚ ਇਹੀਓ ਗਾਉਂਦੀ ਹੈ। ਕੀ ਗਾਉਂਦੀ ਆ? ਉਹ ਕਹਿੰਦੀ ਆ ਕਿ ਆ ਸਰਬਣਾ ਆ, ਉਹਦੇ ਮਾਂ ਪੇ ਕਹਿੰਦੇ ਆ, ਹਾਂਜੀ, ਸੂਰਜ ਚੰਨ ਦੀ ਅਸੀਂ ਬਹਿੰਗੀ ਬਣਵਾਈ ਏ ਜੀ, ਸਾਨੂੰ ਤੀਰਥ ਯਾਤਰਾ ਕਰਵਾ, ਰੀਝ ਬਣਾਈ ਏ, ਹਾਂਜੀ, ਰੀਝ ਬਣਾਈ ਏ ਜੀ, ਸਾਡੀ ਰੂਹ ਮੰਦਰਾਂ ਦੀ ਦੀਦ ਲਈ ਹਾਂਜੀ ਚੰਦਰੀ ਤਰਸਾਉਂਦੀ ਏ, ਹਾਂਜੀ, ਪਰ ਸਰਬਣ ਦੀ ਬਹਿੰਗੀ ਫਿਰ ਹਿਮਚਿਮ ਇਹੀਓ ਗਾਉਂਦੀ ਏ। ਯੈਸ, ਉਹ ਸਰਬਣ ਜਿਹੜਾ ਹੋਇਆ ਪੁੱਤਰ, ਹਾਂਜੀ, ਅਸੀਂ ਕਿਸੇ ਨੂੰ ਵੀ ਜੇਕਰ ਅੱਛਾ ਬੱਚਾ ਕਹਿੰਦੇ ਆ ਤੇ ਇਹ ਕਹਿੰਦੇ ਆ ਕਿ ਸਰਬਣ ਪੁੱਤ ਆ, ਹਾਂ, ਸਰਬਣ ਪੁੱਤ ਆ, ਚਾਹੇ ਧੀ ਹੋਵੇ ਤੇ ਚਾਹੇ ਪੁੱਤ ਹੋਵੇ, ਪੁੱਤ ਹੋਵੇ, ਬੱਚਾ ਸਰਬਣ ਵਰਗਾ ਹੋਵੇ ਜਿਹੜਾ ਕਿ ਉਹਦੇ ਮਨ ਦੇ ਵਿੱਚ ਆਪਣੇ ਮਾਪਿਆਂ ਲਈ ਇੱਕ ਮੋਹ ਸੀ, ਇੱਕ ਤੁਹਾਨੂੰ ਪਤਾ ਕਿ ਦੋਨੋਂ ਹੀ ਅੱਖਾਂ ਤੋਂ ਅਰਥੀਏ ਸੀਗੇ ਜੀ, ਔਰ ਉਹਨਾਂ ਨੂੰ ਬਹਿੰਗੀ ਤੇ ਉਹਨੇ ਚਾਹ ਕੇ ਸਾਰੇ ਚਾਰੇ ਕੂਟਾਂ ਦੀ ਸੈਰ ਕਰਵਾਈ ਸੀ। ਹਾਂਜੀ ਹਾਂਜੀ, ਹਗੇ ਸਾਡੇ ਸੋਹਣੇ ਚੰਨਾ ਵੇ ਸਾਨੂੰ ਚਾਰੇ ਕੂਟਾਂ ਦੀ ਸੈਰ ਕਰਾਈ ਵੇ, ਦੇਖੋ ਕਲਮ ਨੇ ਇਸ ਤਰ੍ਹਾਂ ਲਿਖਤਾ, ਹਾਂਜੀ, ਸਾਡੇ ਸੋਹਣੇ ਚੰਨਾ ਚਾਰੇ ਕੂਟਾਂ ਸਾਨੂੰ ਸੈਰ ਕਰਾਈ ਵੇ, ਪੂਰਬ ਪੱਛਮ ਉੱਤਰ ਦੱਖਣ ਬਹਿੰਗੀ ਵਿੱਚ ਲੈ ਜਾਈ ਵੇ, ਕੋਈ ਰਹੇ ਨਾ ਪਲਾਂਘ ਅਧੂਰੀ ਜੀ, ਇਹ ਹਿਰਸ ਕਤਰਾਂਦੀ ਏ ਜੀ। ਸੋ ਸਰਵਣ ਦੀ ਬਹਿੰਗੀ ਰਿਮ ਸਿੰਘ ਇਹੀਓ ਗਾਉਂਦੀ ਏ ਜੀ, ਕੀ ਕਿ ਲਫ਼ ਸੰਗ ਲਫ਼ ਜੋੜ ਜਿਉਂ ਨਜ਼ਮ ਬਣ ਜਾਂਦੀ ਏ, ਇਉਂ ਅੱਖਰਾਂ ਦਾ ਜਜਦਾ ਮੇਲ ਫਿਰ ਕਵਿਤਾ ਕਹਿਲਾਉਂਦੀ ਏ ਜੀ, ਤੇ ਸਰਵਣ ਦੀ ਬਹਿੰਗੀ ਰਿਮ ਸਿੰਘ ਇਹੀਓ ਗਾਉਂਦੀ ਏ। ਯੈਸ, ਮੈਂ ਤੁਹਾਨੂੰ ਸਾਰੇ ਲਿਜਾਊਂਗਾ ਜੀ, ਪਰ ਕੀ ਹੁੰਦਾ ਉਹ ਕਿਸੇ ਪਾਪੀ ਰਾਜੇ ਦਾ ਪਹਿਰਾ ਜਿੱਥੇ ਧੁੰਦ ਕੁਵਾਰਦਾ ਇਹ ਗਹਿਰਾ, ਉਹ ਮਾਪੇ ਕਹਿੰਦੇ ਲੱਗ ਰਿਹਾ ਕਿ ਕਿਸੇ ਕੋਈ ਪਾਪੀ ਜਗ੍ਹਾ ਇਹ ਸਾਡਾ ਬੇਟਾ ਨਾ ਲਾਇਆ ਹੋਵੇ, ਕਿਉਂਕਿ ਸੂਰਜ ਮੁੱਖ ਲਕੋਇਆ ਜੀ, ਚੰਨ ਵੀ ਕਿਧਰੇ ਸਮੋਇਆ, ਲੱਗੇ ਕਾਲਖ ਦਿਸੇ ਸਵੇਰਾ ਜੀ, ਕਿਤੇ ਰਾਤ ਕਲੈਣੀ ਅੰਧੇਰਾ ਬਣਦੀ, ਕੋਈ ਅਣਹੋਈ ਦਹਿਸ਼ਕਾ ਨਾ ਦਵੰਗ ਦਰਸਾਉਂਦੀ ਏ। ਉਹਨਾਂ ਮਾਪਿਆਂ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿਤੇ ਕੋਈ ਐਸੀ ਬਾਤ ਨੀ ਜਿੱਥੇ ਪੁੱਤ ਨੇ ਸਾਡੀ ਬਹਿੰਗੀ ਲਿਆ ਕੇ ਰੱਖਤੀ ਆ, ਪਰ ਸਰਵਣ ਕਹਿੰਦਾ ਨਹੀਂ, ਮੇਰੀ ਬਹਿੰਗੀ ਤਾਂ ਰਿੰਗ ਚ ਇਹੀਓ ਗਾਉਂਦੀ ਏ, ਸਾਨੂੰ ਸੈਰ ਕਰਵਾਉਂਦੀ ਏ, ਉਹਨੂੰ ਸੈਰ ਕਰਵਾ ਰਿਹਾ ਜੀ, ਪਰ ਫਿਰ ਵੀ ਉਹ ਕਹਿੰਦੇ ਆ ਕਿ ਮਨ ਚੰਦਰਾ ਕਿਉਂ ਘਬਰਾਇਆ, ਕਿਸ ਰਾਜੇ ਹੈ ਤੀਰ ਚਲਾਇਆ, ਸ਼ਿਸ਼ਤ ਲਗਾ ਸੀਨਾ ਚੀਰ ਸਰਵਣ ਪਾਰ ਮਕਾਇਆ। ਏਦਾਂ ਹੋਈ ਸੀ ਕਿ ਉਹ ਰਾਜਾ ਦਸ਼ਰਥ ਕਿਤੇ ਉੱਥੇ ਸ਼ਿਕਾਰ ਕਰਦਾ ਆ ਗਿਆ ਸੀ, ਉਹਨੇ ਜਿਸ ਵੇਲੇ ਮੁੰਡੇ ਨੇ ਹਨਾ ਪਾਣੀ ਦਰਿਆ ਦੇ ਵਿੱਚੋਂ ਗੜਗੜ ਕਰਕੇ ਪਾਉਣ ਲੱਗਾ, ਉਹਨੂੰ ਲੱਗਾ ਲੈ ਵੀ ਕੋਈ ਉੱਥੇ ਜਾਨਵਰ ਜਿਹੜਾ ਪਾਣੀ ਪੀ ਰਿਹਾ, ਉਹਨੇ ਤੀਰ ਚਲਾਇਆ ਤੇ ਉਹਦੇ ਲੱਗ ਗਿਆ ਹਾਂਜੀ, ਪਰ ਕਿਹਨੇ ਭੁੱਲਾਂ ਬਖਸ਼ਾਉਣ ਆਉਣਾ, ਹਾਂਜੀ, ਕਿਹਨੇ ਭੁੱਲਾਂ ਬਖਸ਼ਾਉਣ ਆਉਣਾ, ਰੱਤ ਨਦੀ ਚ ਰਹਿਣੀ ਵਗਦੀ, ਇਹ ਤਾਂ ਕਰਲਾਵਾਂ ਪਾਉਂਦੀ ਏ, ਉਹਨੇ ਕੜਾਹਟ ਪਾਤੀ ਆ ਕਿਉਂਕਿ ਸਰਵਣ ਨੂੰ ਨੀ ਮਾਰਤਾ, ਔਰ ਉਹਨੇ ਫਿਰ ਸ਼ਰਾਪ ਦਿੱਤਾ ਸੀ ਕਿ ਤੂੰ ਵੀ ਦਸ਼ਰਥ ਆਪਣੇ ਪੁੱਤਾਂ ਦੇ ਵਿਛੋੜੇ ਵਿੱਚ ਹੀ
तड़प तड़प के मरूंगा जो है ना उन्होंने बनवा दिता है राम ने। हाँ जी हाँ जी। बाकी वो चुबारे देखता रहे जो दूसरों हट गया तो उन चुबारे जो छाल मारती थी अपनी उदी मौत हो गई। मौत हो गई जी। सच सच है। हाँ जी। सब गल्ला जी वाल्मीकि रामायण है ना। हाँ जी। हाँ जी। सच मिलती है मेरी सच मिलता है सही गल। हाँ जी। सो सरबण दी बेंगी तरिम च इयो गांदी है। हाँ जी। ओ अपने मापिया नू दुनिया दी सैर करवांदी है जी। जो लफ संग लफ जोड़ नजम बन जांदी है। हाँ प्यारी ते नजम बन गई ना। नजम बन गई। हाँ जी। अखरां दा जजदा मेल मेरी भैन कविता कहलांदी है। पर सरबण दी बेंगी तरिम च इयो गांदी है। ओ अपने मापिया नू दुनिया दी सैर करवांदी है जी। सरबण दी बेंगी सरवण दी बेंगी। हाँ जी। ए सी जी मेरी कविता क्योंकि जेड़ी गल कीती है ओदे ते गल करन दा मन नूं बड़ा चाव हुंदा। हाँ जी। और कुदरत वालों काफी ऐसियां कवितावां आपां लिखियां जेड़ी कि हर गल नाल मेल कर सकदियां। हाँ जी। इस करके बड़ा तुहाडा धन्नवाद मैनूं समझता जी। ते मैं अपने लफ जिहड़े तुहाडे नाल सांझे करदा। हाँ जी। बहुत सोहणी सीगी जिद्दां मेल भी खांदी सी ना ढुकदी सीगी। हाँ जी। क्योंकि तुसीं गल्ले इन्नी सोहणी कीती आ क्योंकि जो सियाणा बंदा होंदा ओह वाकई आप चीज चंगी तरह सांभ तां सकदा ही नहीं आ। उठ भी सकदी आ कपड़िया ते पै भी सकदी आ। और लोग जिहड़े गल्लां करन वाले बथेरे आ पर उहनां नूं इह की पता किहो जिहा पुत्तर होगा जिहड़ा अपने बाप नूं 80 साल दे नूं रेस्टोरेंट जाके खाना खिला रहा। खाना खिला रहा। हाँ जी। क्या बात है। हाँ जी। परे हो की सकदा। हो की सकदा। देखो दो गल्लां दे मिल गया ना एक उम्मीद ते एक सबक। हाँ यही बात है। हाँ जी। थैंक यू भैन जी। थैंक यू भी जी। बहुत धन्यवाद। थैंक यू जगदेव। धन गुरदेव। हाँ जी। इस अपने वीर जी प्यारा लाल बंगड़ जी देखो जी बहुत सोहनी यह सरबण ते अपनी नज़म सुना के गए आ। तो ये जड़िया गल्लां हुंदियां ना मैं तो जो ये सुनदी हाँ मैं तो वो खो जाती हाँ इदा दल्लों तो बड़े ध्यान नाल सुनती भी हाँ। तो फिर मैं कहनी मैं सुनी जावा इदा दल्लां। वो सरबण पुत सीगा। अगे कोल आल वादे। हैलो जी कांची टीवी ते स्वागत है जी। हैलो जी जय गुरदेव भैन जी तुहानू बहुत बहुत। हाँ जी जय गुरदेव। धन गुरदेव अपने चरण कोर जी लगते आ। हाँ जी। धन गुरदास जी दी मेहरबानियां दे नाल तुहाडे दर्शन कर रहे आ जी। ते बहुत अच्छा लगदा जिद्दां हुण भैण भरा आउंदे आ। हाँ जी। ते सोहणियां गल्लां मतलबां जी आप नूं बहुत कुछ सिखण होर मिलदा आ ना। हाँ जी। ते मेहरबानियां बाबा जी दीआं आ ते नाल डॉक्टर दीआं मैं गल दीआं वी आ। हाँ जी। जिन्हां जिन्हें सानूं इस राज्य ते पढ़ाया आ ना जिद्दां साखियां च आपां सुणीदा गल्लां मतलब देखी दी पढ़ के देखी दा जी सानूं ਕੀ ਕਹਿੰਦੇ ਹੁੰਦੇ ਆ ਬੋਲਣ ਤੇ ਇੱਕ ਪਾਸੇ ਰਿਹਾ ਤੰਦਰਾਂ ਚੋਂ ਵੀ ਤੁਹਾਨੂੰ ਬੰਦ ਕਰਕੇ ਰੱਖਦੇ ਸੀ ਹਨਾ ਆਵਾਜ਼ ਨਹੀਂ ਠਾਲਦੇ ਸੀ। ਮੈਂ ਕਿਹਾ ਸਾਰਿਆਂ ਨੂੰ ਸੋਹਣਾ ਲੱਗਿਆ ਹੈ ਨਾ। ਮੈਂ ਤਾਂ ਹੋਰ ਕੁਛ ਕਹਿ ਨਹੀਂ ਸਕਦੀ। ਮੈਂ ਦੋ ਜੋਕ ਦੱਸ ਦਵਾਂ। ਹਾਂਜੀ ਜੋਕ ਸੁਣਾ ਦਵਾਂ। ਦੋ ਨਹੀਂ ਜੋਕ ਤਾਂ ਨਹੀਂ ਇਹਦੇ ਵਿੱਚ ਚੱਲਣੇ। ਹਾਂ ਉਹਦਾ ਅਨਮੋਲ ਅਨਮੋਲ ਬਚਨ ਹੈਗੇ ਤਾਂ ਉਹ ਸੁਣਾ ਸਕਦੇ ਆ ਤੁਸੀਂ। ਅੱਛਾ ਅੱਛਾ ਨਹੀਂ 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 ਵੈਸੇ ਨਾ ਉਹ ਅਮਰੀਤ ਕੇਸ ਸੀ ਨਾ ਮੇਰਾ ਬੈਗ ਚੱਕ ਕੇ ਉੱਥੇ ਰੱਖ ਗਈ ਆ ਤਾਂ ਮੈਨੂੰ ਚੇਤਾ ਨਹੀਂ ਰਿਹਾ। ਉਹਨੂੰ ਕਹਿਣ ਦਾ ਮੇਰਾ ਬੈਗ ਇੱਥੇ ਮੇਰੇ ਬੈੱਡ ਕੋਲ ਰੱਖ ਗਿਆ ਨਾ। ਕਿਉਂਕਿ ਜਿਹੜੀ ਬੜਾ ਧੰਨਵਾਦ ਉਹ ਬਹੁਤ ਬਹੁਤ ਅੱਛੇ ਲੱਗਦੇ ਬੈਠੇ ਹੈ ਨਾ। ਹਾਂਜੀ ਕਿੰਨਾ ਸੋਹਣਾ ਆ ਕਿੰਨੀਆਂ ਗੱਲਾਂ ਮਤਾਂ ਤੁਸੀਂ ਦੱਸਦੇ ਆ ਤੁਹਾਡੀ ਥਰੂ ਸਾਨੂੰ ਪਤਾ ਲੱਗਦਾ ਜੀ। ਇਹ ਸਾਰੀਆਂ ਤੁਹਾਡੀਆਂ ਮਿਹਰਬਾਨੀਆਂ ਆ ਤੇ ਜਾਂ ਭੈਣ ਭਰਾ ਜਿਹੜੇ ਆਉਂਦੇ ਉਹਨਾਂ ਦੀਆਂ ਵੀ ਰਲ ਕੇ ਆਪਾਂ ਨਾ ਹਾਂਜੀ ਇੱਕ ਬਣ ਕੇ ਰਹੀਏ ਨਾ ਫਿਰ ਸਾਨੂੰ ਬਹੁਤ ਹੀ ਮਤਲਬ ਹੋਰ ਵੀ ਪਿਆਰ ਪੈਦਾ ਹੁੰਦਾ ਨਾ ਜੀ। ਜੇ ਅਸੀਂ ਆਪੇ ਪ੍ਰੇਮ ਦੇ ਨਾਲ ਰਹੀਏ ਤੇ ਦੂਜੇ ਦਾ ਤੀਜੇ ਦਾ ਹੱਕ ਨਹੀਂ ਆਉਂਦਾ ਹੈਗਾ ਤੀਜੇ ਨੂੰ ਘੇਰਨੇ ਦਾ ਹਨਾ। ਹਾਂਜੀ ਕਿਤੇ ਸਾਡੀਆਂ ਜਿਹੜੀਆਂ ਹੈਗੀਆਂ ਨਾ ਇਹ ਟੁੱਟੋ ਭੱਜੋ ਜਿਹੀਆਂ ਤਾਂ ਦੂਜੇ ਦਾ ਵਾਰ ਚੱਲਦਾ ਆ। ਹਾਂਜੀ ਪਰ ਅਸੀਂ ਤਾਂ ਇਹੀ ਭੈਣ ਜੀ ਕਹਿ ਸਕਦੇ ਹਾਂ ਨਾ ਕਿ ਆਪਾਂ ਰਲ ਕੇ ਰਹੀਏ ਨਾ ਤੇ ਜਿਹੜਾ ਇੰਨੀ ਆ ਤੁਸੀਂ ਮਤਲਬ ਘਾਲਣਾ ਘਾਲੀ ਆ ਭੈਣਾਂ ਭਰਾਵਾਂ ਨੇ ਤੇ ਕਾਂਛੀ ਵਿੱਚ ਵੀ ਬੱਲਾਂ ਵਿੱਚ ਵੀ ਦੇਖੋ ਹੁਣ ਇੰਗਲੈਂਡ ਵਿੱਚ ਵੀ ਇਹ ਤੁਹਾਡੀਆਂ ਮਿਹਰਬਾਨੀਆਂ ਸਾਰੀਆਂ। ਅਸੀਂ ਤਾਂ ਅੰਦਰ ਬੈਠੇ ਹਾਂ ਸਾਨੂੰ ਪਤਾ ਵੀ ਨਹੀਂ ਬਾਹਰ ਕੀ ਹੁੰਦਾ ਕੀ ਨਹੀਂ ਤੇ ਕਿੱਦਾਂ ਤੁਹਾਨੂੰ ਮਿਹਨਤਾਂ ਕਰਨੀਆਂ ਪਈਆਂ ਹੈ ਨਾ ਬਹੁਤ ਅੱਛਾ ਲੱਗਦਾ ਹੈ। ਪਰ ਤੁਸੀਂ ਖੁਸ਼ ਰਹੋ ਆਬਾਦ ਰਹੋ ਮੇਰੇ ਵੱਲੋਂ ਸਾਰਿਆਂ ਨੂੰ ਜੈ ਗੁਰਦੇਵ। ਥੈਂਕ ਯੂ ਜੀ ਜੈ ਗੁਰਦੇਵ ਧੰਨ ਗੁਰਦੇਵ। ਹਾਂ ਹਾਂ ਥੈਂਕ ਯੂ ਮੇਰੀ ਭੈਣ ਜੀ ਬੜੇ ਅੱਛੇ ਲੱਗਦੇ ਮੋਢੇ ਬੈਠੇ। ਹਾਂ ਥੈਂਕ ਯੂ ਜੀ ਦੇਖਦੀ ਹਾਂ ਤੁਹਾਨੂੰ। ਥੈਂਕ ਯੂ ਮੇਰੀ ਭੈਣ ਜੀ ਹੈ ਥੈਂਕ ਯੂ ਹੈ। ਹਾਂਜੀ ਇਹ ਚਰਨ ਕੌਰ ਜੀ ਸੀਗੇ ਬਿਲਨਹਾਰ ਤੋਂ ਜਿਹੜੇ ਬਹੁਤ ਸੋਹਣੀਆਂ ਗੱਲਾਂ ਬਾਤਾਂ ਕਰਕੇ ਗਏ ਆ। ਬਾਕੀ ਜਿੱਦਾਂ ਦਾ ਪ੍ਰੋਗਰਾਮ ਪ੍ਰੋਗਰਾਮ ਦੇ ਹਿਸਾਬ ਨਾਲ ਹੀ ਜੇ ਤੁਸੀਂ ਚੱਲੋ ਤਾਂ ਜ਼ਿਆਦਾ ਵਧੀਆ ਰਹਿੰਦੀ ਗੱਲ। ਇਹਦੇ ਵਿੱਚ ਅਨਮੋਲ ਵਚਨ ਤੁਸੀਂ ਲਿਆ ਸਕਦੇ ਹਾਂ ਬਾਕੀ ਕਵਿਤਾ ਗਜ਼ਲ ਜੋ ਵੀ ਪੜ੍ਹਨਾ ਪੜ੍ਹ ਸਕਦੇ ਨਜ਼ਮ ਕੋਈ ਅਤੇ ਨਾਲ ਢੁੱਕਦੀ ਹੋਵੇ ਤਾਂ ਜ਼ਿਆਦਾ ਵਧੀਆ ਲੱਗਦਾ ਆ।
ਅਤੇ ਕੋਈ ਗੱਲ ਨਹੀਂ, ਸ਼ਬਦ ਵੀ ਤੁਸੀਂ ਪੜ੍ਹ ਸਕਦੇ ਜੇ ਤੁਹਾਡੇ ਸ਼ਬਦਾਂ ਨੂੰ ਦਿਲ ਕਰਦਾ ਆ ਤਾਂ ਇਹਦੇ ਵਿੱਚ ਸ਼ਬਦ ਹੀ ਪੜ੍ਹ ਸਕਦੇ ਹਾਂ। ਜਿੱਦਾਂ ਆਪਾਂ ਗੱਲਾਂ ਵੀ ਕਰਦੇ ਸੀਗੇ, ਜਿੱਦਾਂ ਹੁਣ ਅੱਜ ਕੱਲ੍ਹ ਦੇ ਜਿਹੜੇ ਹਾਲਾਤ ਹੋਏ ਆ, ਅੱਜ ਕੱਲ੍ਹ ਦੇ ਹਾਲਾਤਾਂ ਨੂੰ ਕੀ ਕਹੀਏ, ਕੋਈ ਪਿਆਰ ਹੀ ਨਹੀਂ ਰਿਹਾ ਕਿਸੇ ਦਾ। ਪਿਆਰ ਪਤਾ ਨਹੀਂ ਕਿੱਥੇ ਖੰਭ ਲਾ ਕੇ ਉੱਠ ਗਿਆ, ਮੈਨੂੰ ਨਹੀਂ ਸਮਝ ਲੱਗਦੀ। ਹਰ ਇੱਕ ਪਾਸਿਓਂ ਜਦੋਂ ਆਪਾਂ ਖਬਰਾਂ ਦੇਖਦੇ ਹਾਂ, ਖਬਰਾਂ 'ਚ ਕੋਈ ਮਾਪਿਆਂ ਦੀ ਕਦਰ ਹੀ ਨਹੀਂ ਰਹਿ ਗਈ। ਜਿਹੜੀ ਪਹਿਲਿਆਂ ਟਾਈਮਾਂ 'ਚ ਹੁੰਦੀ ਸੀਗੀ ਉਹ ਟੈਮ ਕਦਰ ਹੀ ਨਹੀਂ ਰਹਿ ਗਈ। ਹੁਣ ਕੋਈ ਕਹਿੰਦਾ ਮਾਂ ਨੂੰ ਬਾਹਰ ਕੱਢ ਦਿੱਤਾ, ਕੋਈ ਕਹਿੰਦਾ ਮਾਂ ਨੂੰ ਕੁੱਟਿਆ, ਉਹਦੇ ਮੁੰਡੇ ਨੇ, ਨੌਂ ਨੇ ਕੁੱਟਿਆ, ਪੋਤੀ ਨੇ ਇੱਦਾਂ ਕੀਤੀ ਆ। ਉਹ ਗੱਲਾਂ ਸੁਣ ਸੁਣ ਕੇ ਅੰਦਰੋਂ ਦਿਲ ਨੂੰ ਜਿੱਦਾਂ ਹਲੂਣਾ ਜਿਹਾ ਲੱਗਦਾ ਆ ਵੀ ਇਹ ਕੀ ਹੋ ਰਿਹਾ ਆ, ਕਿੱਦਾਂ ਦੀ ਸੋਚ ਹੋ ਗਈ ਲੋਕਾਂ ਦੀ। ਕਮ ਸੇ ਕਮ ਸੋਚ ਤਾਂ ਚੰਗੀ ਰੱਖੋ, ਹੋਰ ਨਹੀਂ ਤਾਂ ਆਪਣੇ ਮਾਂ ਪਿਓ ਦੇ ਲਈ ਤਾਂ ਸਹੀ ਰੱਖੋ ਤੁਸੀਂ ਗੱਲਬਾਤ, ਹੋਰ ਨਹੀਂ ਕੁਛ ਕਰ ਸਕਦੇ। ਜਦੋਂ ਤੁਸੀਂ ਛੋਟੇ ਛੋਟੇ ਹੁੰਦੇ ਹਾਂ, ਲਾੜ ਪਿਆਰ ਨਾਲ ਉਹ ਇੰਨਾ ਪਾਲਦੇ ਆ, ਇੰਨਾ ਕੁਛ ਤੁਹਾਡੇ ਲਈ ਕਰਦੇ ਆ, ਜਦੋਂ ਉਹਨਾਂ ਦੀ ਵਾਰੀ ਆਉਂਦੀ ਹੈ ਤਾਂ ਉਹਨਾਂ ਲਈ ਦੋ ਰੋਟੀਆਂ ਦਾ ਤੁਸੀਂ ਦੇਣ ਲੱਗੇ ਕਈ ਕਰਦੇ ਹਾਂ ਵੀ। ਪਹਿਲਾਂ ਤਾਂ ਮੈਂ ਤਾਂ ਉਹਦਾ ਕਹਿਣ ਲੱਗੀ ਕਦੀ ਝਿਜਕਦੀ ਨਹੀਂ ਹੁੰਦੀ ਹੈਗੀ, ਜਿਹੜੀ ਗੱਲ ਮੈਂ ਕਹਿਣੀ ਹੁੰਦੀ ਮੈਂ ਕਹਿ ਦਿੰਦੀ ਹਾਂ। ਅੱਗੇ ਕੋਲ ਹਾਲ ਵੱਧਦੇ ਹਾਂ। ਹੈਲੋ ਜੀ, ਕਾਂਛੀ ਟੀ ਵੀ 'ਤੇ ਸਵਾਗਤ ਹੈ ਜੀ। ਧੰਨ ਗੁਰਦੇਵ ਜੀ। ਹਾਂਜੀ ਹੈਲੋ ਜੀ, ਧੰਨ ਗੁਰਦੇਵ, ਜੈ ਗੁਰਦੇਵ ਜੀ, ਆਪਣਾ ਨਾਂ ਦੱਸੂਗੇ ਪਿਆਰਾ ਜਿਹਾ? ਮੈਂ ਪਿਆਰੀ ਬੋਲਦੀ ਹਾਂ। ਅੱਛਾ ਪਿਆਰੀ ਜੀ, ਤੁਹਾਡਾ ਸਵਾਗਤ ਹੈ ਜੀ। ਥੈਂਕ ਯੂ ਥੈਂਕ ਯੂ। ਪਿਆਰੀ ਹਾਂ ਮੈਂ, ਪਿਆਰੀ। ਹਾਂਜੀ ਹਾਂਜੀ, ਪਿਆਰਾ ਨਾਂ ਵੀ ਤਾਂ ਪਿਆਰੀ ਨਾਂ ਵੀ। ਚਲੋ ਜੀ, ਤੁਸੀਂ ਪਿਆਰੇ ਆ ਤਾਂ ਪਿਆਰੀ ਨਾਂ ਆ ਤੁਹਾਡਾ। ਹਾਂਜੀ, ਤੁਸੀਂ ਮੋਰੇ ਪਿਆਰੇ ਆ। ਹਾਂਜੀ, ਤੇ ਤੁਹਾਨੂੰ ਸਾਰੇ ਪਿਆਰੇ ਲੱਗਦੇ। ਥੈਂਕ ਯੂ ਥੈਂਕ ਯੂ। ਹਾਂਜੀ, ਜੇ ਪਿਆਰ ਕਰਦੇ ਤਾਂ ਤੁਹਾਨੂੰ ਸਾਰੇ ਪਿਆਰੇ ਹੀ ਲੱਗਦੇ। ਹਾਂਜੀ, ਸਾਰੇ ਪਿਆਰੇ ਆ ਸਾਡੇ, ਆਪਣੇ ਆ, ਸਾਰੇ ਪਿਆਰੇ ਹੀ ਆ। ਹਾਂਜੀ, ਪਿਆਰੇ ਆ ਆਪਣੇ ਆ ਸਾਡੇ। ਹਾਂਜੀ ਹਾਂਜੀ ਹਾਂ, ਉਹੀ ਮੈਂ ਗੱਲ ਸੁਣਾਉਣ ਲੱਗੀ ਸੀ ਹੈਗੀ ਤਾਂ ਆਪਣੀ। ਹਾਂਜੀ, ਜਿੱਦਾਂ ਕੋਈ ਇਹ ਨਾ ਸਮਝੇ ਆਪਣੀ ਕਰੇ ਉਹ ਸਿਫਤ ਕਰਦੀ ਜਾਂ ਕਿੱਦਾਂ ਕਰਦੀ ਆ। ਹਾਂਜੀ ਹਾਂਜੀ, ਮੈਂ ਆਈ ਤਾਂ ਮੈਂ ਫਿਰ ਇੱਥੋਂ ਥੋੜ੍ਹੀ ਜਿਹੀ ਦੇਰ ਬਾਅਦ ਗਈ ਇੰਡੀਆ। ਇੰਡੀਆ ਗਈ ਤਾਂ ਮੇਰੇ ਭਾਈਆ ਜੀ ਮੇਰੇ ਸਹੁਰੇ ਹੋਣੀ ਸੀ ਉੱਥੇ। ਹਾਂਜੀ, ਮੈਂ ਜਾ ਕੇ ਨਾ ਚੰਗੀਆਂ ਉਹਨਾਂ ਨੂੰ ਨਾ ਪਿੰਨੀਆਂ ਪੁੰਨੀਆਂ ਸਿਆਲ ਸੀਗਾ। ਹਾਂਜੀ, ਤਾਂ ਪਿੰਨੀਆਂ ਬਣਾ ਤੀਆਂ ਜੀ, ਕਿਉਂ ਮੇਰੇ ਭਾਈਆ ਜੀ ਹੋਣੀ ਨਾ ਪੰਜ ਗ੍ਰੰਥੀ ਪੜ੍ਹ ਦਿੰਦੇ, ਸਾਰਿਆਂ ਨੇ ਉਹਨਾਂ ਕੋਲ ਆ ਕੇ ਬਹਿ ਜਾਣਾ। ਹਾਂਜੀ ਹਾਂਜੀ, ਜਿਹੜੇ ਮੇਰੇ ਪਤਿਓਰੇ ਸੀ ਹੋਰ ਵੀ ਸਾਰਿਆਂ ਨੇ ਜੀ। ਹੁਣ ਭਾਈਆ ਜੀ ਮੈਂ ਚਾਹ ਵੀ ਥੋੜੀ ਖੁੱਲੀ ਬਣਾ ਲੈਣੀ। ਹਾਂਜੀ, ਮੈਂ ਕਹਿਣਾ ਉਹਨਾਂ ਦੇ ਕੋਲ ਤੋਂ ਸਾਰੇ ਆ ਜਾਂਦੇ ਆ। ਹਾਂਜੀ, ਤਾਂ ਚਲੋ ਤਾਂ ਪਿੰਨੀਆਂ ਪਾ ਕੇ ਰੱਖ ਦੇਣੀਆਂ ਜੀ। ਤੇ ਸਾਡੇ ਤਾਇਆ ਜੀ ਲੱਗਦੇ ਹੁੰਦੇ ਸੀ। ਹਾਂਜੀ, ਕਹਿੰਦਾ ਮੈਂ ਨਾ ਕਹਾਂ ਕੁੜੀਏ ਕਿਉਂ ਦਿਨ ਪਰ ਦਿਨ ਜਵਾਨ ਹੁੰਦਾ ਜਾਂਦਾ ਤੇਰਾ ਸਹੁਰਾ। ਅੱਛਾ, ਮੈਂ ਤਾਇਆ ਜੀ ਕੀ ਗੱਲ, ਆ ਜਿਹੜੀਆਂ ਪਿੰਨੀਆਂ ਖਲੋਣੀ ਇਹਦਾ ਦਾ ਸਦਕਾ। ਤੇ ਭਾਈਆ ਜੀ ਕਹਿੰਦੇ ਉਹ ਯਾਰ ਤੂੰ ਵੀ ਖਾ ਲਾ, ਤੇਰੇ ਕੋਲ ਕਿਹੜਾ, ਆ ਤਾਂ ਥਾਲ ਦੇ ਵਿੱਚ ਪਈਆਂ ਜਿੰਨੀਆਂ ਮਰਜ਼ੀ ਖਾ। ਅੱਛਾ, ਉਹਨੇ ਚੰਗੀਆਂ ਬਣਾਈਆਂ ਆ ਕੁੜੀ ਸਾਡੀ ਨੇ ਜੀ। ਤਾਂ ਸਾਰਿਆਂ ਨੇ ਮੇਰੇ ਦੂਜੇ ਪਤਿਓਰਿਆਂ ਨੇ ਵੀ ਆ ਜਾਣਾ। ਹਾਂਜੀ, ਫਿਰ ਉਹ ਭਾਈ ਚਾਚੀ ਨੇ ਕਹਿਣਾ ਆਪ ਤਾਂ ਉੱਥੇ ਖਾਇਆ ਉਹਨਾਂ ਪਿੰਡੀਆਂ, ਤਾਂ ਇੱਥੇ ਘਰ ਆ ਕੇ ਅਸੀਂ ਹੁਣ ਸ਼ਾਵੇ ਦਿਨ ਕੀ ਖਾਈਏ, ਕਹਿੰਦੇ ਤੂੰ ਵੀ ਆ ਜਾ ਘਰ। ਇੱਕ ਦਿਨ ਹੋਇਆ ਮੈਂ ਕੀਤਾ ਘੇ, ਕਿਲੋ ਕੁ ਪਾਇਆ ਘਰ ਦਾ ਸਾਡਾ ਘੇ ਸੀਗਾ, ਤਾਂ ਕਿਲੋ ਕੁ ਘੇ ਪਾਇਆ, ਪਾ ਕੇ ਤੇ ਚਾਚੀ ਨੂੰ ਵੀ ਬਣਾ ਕੇ ਉੱਥੇ ਭੇਜ ਦਿੱਤੀਆਂ। ਮੈਂ ਕਿਹਾ ਲਓ ਚਾਚਾ ਜੀ ਤੁਸੀਂ ਘਰ ਨੂੰ ਲੈ ਜਾਓ ਤੇ ਉਹ ਵੀ ਖਾਇਆ ਕਰੂਗੇ, ਫਿਰ ਸਵੇਰੇ ਉੱਠ ਕੇ ਖਾ ਲਈਆਂ। ਹਾਂਜੀ, ਉਹ ਬੜਾ ਸਾਰੇ ਕਰਨ ਲਾ ਪੈ ਲੈ ਪਿਆਰੀਆਂ, ਤਾਂ ਪਿੰਨੀਆਂ ਬਣਾ ਕੇ ਉਹਨਾਂ ਨੂੰ ਭੇਜ ਦਿੱਤੀਆਂ ਪਿੰਨੀਆਂ। ਅੱਛਾ, ਦੁਬਾਰਾ ਮੈਂ ਗਈ ਤਾਂ ਸਾਰਿਆਂ ਦੇ ਘਰਾਂ ਦੇ ਮੋਹਰੇ ਗੇਟ ਲੱਗੀ ਓ। ਅੱਛਾ, ਹੈ ਹਾਂ, ਮੈਂ ਕਿਹਾ ਇਹ ਕੀ ਹੋ ਗਿਆ, ਹੈ ਕੋਈ ਲੰਘਦਾ ਵੜਦਾ ਕਿਸੇ ਦੇ ਮੂੰਹ ਤੋਂ ਲੱਗਦਾ ਸੀ, ਹਾਂਜੀ, ਇਹ ਅੰਦਰ ਕਿਉਂ ਵੜ ਗਈਆਂ ਹੁਣ ਸਾਰੀਆਂ ਹੀ। ਬਸ ਕਹਿੰਦੇ ਹੁਣ ਰਿਵਾਜ ਹੀ ਇੱਥੇ ਇੱਦਾਂ ਆ, ਰਿਵਾਜ ਗੇਟ ਲਾ ਲੈਂਦੇ ਅੰਦਰ, ਕੋਈ ਜਾਵੇ ਕਿਸੇ ਦੇ ਆ ਕੇ ਬੂਹਾ ਖੜਕਾਵੇ ਤਾਂ ਕੋਈ ਜਾਵੇ। ਹਾਂਜੀ ਹਾਂਜੀ, ਮੈਂ ਕਿਹਾ ਇਹ ਤਾਂ ਪਿਆਰ ਹੀ ਹੈ ਨੀ ਨਾ ਜੀ, ਕਿਤੇ ਘਰ ਮਾਲ ਸੂਈਆਂ ਹੋਣੀਆਂ ਤਾਂ ਦੋ ਤਿੰਨ ਘਰਾਂ ਚ ਨਾਲ ਵੇਰਾ ਹੋਣਾ, ਕਹਿਣਾ ਦੁੱਧ ਲੈ ਜਾ ਚੱਕ ਕੇ, ਦੁੱਧ ਲੈ ਜਾਓ, ਹਾਂਜੀ ਦੁੱਧ ਲੈ ਜਾਓ, ਤਾਂ ਕਿਸੇ ਨੂੰ ਪੁੱਛਣਾ ਵੀ ਨਾ ਨਾ ਜੀ, ਕੋਈ ਫਰਕ ਨਹੀਂ ਸੀ। ਗਈ ਇੱਥੋਂ ਮੈਂ ਟੋਣਾ ਪਹਿਲੇ ਆਲੇ, ਤਾਂ ਮੈਨੂੰ ਕੋਈ ਮਿਲੇ ਨਾ ਉਦਾਂ ਦਾ, ਹੈ ਮੈਂ ਕਿਹਾ ਤੁਹਾਨੂੰ ਕੀ ਵਾਕਾ ਵੱਗ ਗਿਆ ਇੱਥੇ। ਕਹਿੰਦੀ ਬਸ ਹੁਣ ਉਹ ਜਮਾਨਾ ਗਿਆ ਆ ਜਿਹੜਾ ਤੁਸੀਂ ਛੱਡ ਗਏ ਸੀ। ਹਾਂਜੀ ਹਾਂਜੀ,
सच्ची गल आ भैन होनी सच्ची गल कर दे सब चेंज हो गया खून ही सफेद हो गया आ बहुत बदल गया तुसी जाके टोलो ना भी साडे प्यारे आ नहीं ओ प्यार ही है नहीं बुला लैंदा उत्थे तां तुरे जांदे आ मूंह करके लंघ जांदे आ हुण नहीं ओह समां रह गया देखो जी हुण ओह गल्लां तां है नहीं गिया मैं भी जांदे इंडिया नूं असीं जांदे आं असीं ओह प्यार लभदे आं पर नहीं लभना लभना कित्थों आ गुआच गया गुआच कित्थे गया गुआच गया पैसे च पैसे च प्यार गुआच गया पैसा उड़दा आ पैसे दी पैसे मगर लोग दौड़ लाउंदे आ ते प्यार दा पता ही नहीं वो कित्थे चल गया बड़ा हाँ जी हैलो हैलो जी कांछी टीवी ते स्वागत है जी हैलो जी जगदेव मैं वापस आ गई हूँ मैं खरा अच्छा है नहीं जी मैं तुहाडे नाल प्यार दीआं गल्लां आपां करदे आ ना जी पता की है जिदा हम इंडिया दे विच तां की कहना ही आ हाँ जी इत्थे भी बहुत कटिया आ हाँ जी सही गल जे कई बार जिदा अगे ना बिन दस्से ते कोई आ जांदियां सी बहना चाह पानी बनाउणा जो भी सीगा खाण पीने नूं माड़ा मोटा आपां खुश रहिंदा सी हुंदा इत्थे भी आपां दा बहुत हो गया है जिहड़ा इंडिया विच है ना ਉਹ ਜਿਹੜੇ ਘਰਾਂ ਦੇ ਵੀ ਆ ਜਾਂ ਹੋਰ ਵੀ ਆ ਨਾ ਜਿੱਦਾਂ ਉਹ ਭੈਣ ਦੱਸ ਕੇ ਗਈ ਆ ਵੀ ਗੇੜ ਲੱਗੇ ਰਹਿੰਦੇ ਆ ਟਰੂ ਅਗਲੇ ਜਦੋਂ ਸਾਡੇ ਮਾਪੇ ਸੀ ਨਾ ਉੱਥੇ ਤੇ ਕਦੇ ਉਹ ਡੋਰ ਬੂਹਾ ਦੂਜਾ ਨਹੀਂ ਲਾਉਂਦੇ ਹੁੰਦੇ ਸੀ ਜਿੱਥੇ ਬਹਿੰਦੇ ਸੀ ਉਹ ਵੀ ਬੂਹੇ ਖੁੱਲੇ ਹੁੰਦੇ ਸੀ ਹਾਂਜੀ ਹਾਂਜੀ ਤੇ ਡੀਨੇ ਨੂੰ ਜਦੋਂ ਦਾਲ ਪਾਣੀ ਬਣਾਉਣ ਵਿੱਚ ਜ਼ਿਆਦਾ ਬਣਾਉਂਦੇ ਹੁੰਦੇ ਸੀ ਕਹਿਣਾ ਇੱਕ ਦੂਜੇ ਨੂੰ ਲੋੜ ਪੈ ਜਾਂਦੀ ਆ ਹਾਂਜੀ ਹਾਂਜੀ ਕਿ ਉੱਥੇ ਤਾਂ ਇੱਕ ਦੂਜਾ ਅੱਗ ਵੀ ਮੰਗਣੀ ਚਲੇ ਜਾਂਦੇ ਸੀ ਉਹਨੇ ਪਾਣੀ ਵਾਧੂ ਲਾ ਦੇਣੀ ਹੈ ਨਾ ਹਾਂਜੀ ਹਾਂਜੀ ਤੇ ਜੇ ਕਿਸੇ ਦੇ ਹੁਣ ਜਿਹੜੇ ਕਿ ਹੈਗੇ ਆ ਨਾ ਅੱਗੇ ਕੋਈ ਮੰਗਣ ਵਾਲੇ ਵਿਚਾਰੇ ਆਉਂਦੇ ਹੁੰਦੇ ਸੀ ਆਟੇ ਦੀ ਮੁੱਠ ਪਾ ਦਿਓ ਤੇ ਹੁਣ ਉਹ ਵੀ ਗੱਲ ਚਲੀ ਗਈ ਵਿੱਚੋਂ ਕਿ ਗੇੜ ਲਾਵੇ ਹੁਣ ਹੈ ਨਹੀਂ ਉਹ ਵੀ ਵਿਚਾਰੇ ਪਤਾ ਨਹੀਂ ਕਿੱਥੇ ਚਲੇ ਗਏ ਦੁਨੀਆ ਨਹੀਂ ਹੁਣ ਹੈ ਹੀ ਨਹੀਂ ਉਹ ਗੱਲਾਂ ਹੁਣ ਬਹੁਤ ਕੁਝ ਬਦਲ ਗਿਆ ਉਹ ਸਾਰੇ ਨਾ ਗੇੜ ਲੱਗੇ ਹੁੰਦੇ ਜਦੋਂ ਉੱਥੇ ਜਾਵੋ ਨਾ ਰਿਸ਼ਤੇਦਾਰਾਂ ਦੇ ਵੀ ਆਪਾਂ ਪਹਿਲਾਂ ਉਹਨਾਂ ਨੂੰ ਪਤਾ ਹੁੰਦਾ ਪਿਓ ਨਾ ਪੂਰੇ ਡੋਰ ਖੋਲਦੇ ਖੋਲ ਫਿਰ 10 ਮਿੰਟ ਲਾ ਦਿੰਦੇ ਆ ਹਾਂਜੀ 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 ਫਿਰ ਉਹਨੂੰ ਉਦਾਂ ਹੀ ਗੱਲਾਂ ਕਰੀ ਜਾਣੀਆਂ ਕੁਛ ਕੁਛ ਉਦੋਂ ਦੂਜੇ ਪਾਸੇ ਕਰਨੀਆਂ ਭਈ ਜਦ ਤੁਹਾਨੂੰ ਪਤਾ ਆ ਅਸੀਂ ਆਏ ਆ ਤੁਸੀਂ ਆ ਚੋਰੀ ਗੱਲਾਂ ਕੀ ਕਰਦੀਆਂ ਆ ਤੁਸੀਂ ਚੁੱਪ ਕਰਕੇ ਦਾਲ ਪਾਣੀ ਜਿੱਦਾਂ ਦਾ ਹੈਗਾ ਬਣਾ ਤੁਸੀਂ ਉਹ ਸਿਖਾ ਦਿਓ ਹਨਾ ਤੇ ਫਿਰ ਉੱਥੇ ਕੀ ਯਾਦ ਤਿਆ ਕਰਨ ਦੀ ਕਿੰਨੇ ਚਿਰ ਲਈ ਛੁੱਟੀ ਲੈ ਆਏ ਆ ਛੁੱਟੀ ਚ ਸਾਨੂੰ ਇੰਨਾ ਪਤਾ ਸਿਆਣੇ ਅਸੀਂ ਇਸ ਕਿਹੜੇ ਦਫ਼ਤਰਾਂ ਚ ਬੈਠੇ ਆ ਉਹਨਾਂ ਨੂੰ ਇਹ ਫਿਕਰ ਹੁੰਦਾ ਜਿਹੜੀਆਂ ਚੀਜ਼ਾਂ ਚੂਜ਼ਾਂ ਹੁੰਦੀਆਂ ਉਹ ਲੈ ਲੈਂਦੇ ਆ ਤੇ ਬਾਅਦ ਚ ਬਸ ਦੂਜੇ ਪਾਸੇ ਨੂੰ ਮੂੰਹ ਤੁਰ ਪੈਂਦਾ ਆ ਬਸ ਬਸ ਇਦਾਂ ਹੀ ਉਹ ਫੇ ਜੇ ਹੋਰ ਵੀ ਕੋਈ ਆਉਂਦੀ ਨਾ ਅੰਡਰਗਰਾਉਂਡ ਤੋਂ ਵਿਚਾਰੀਆਂ ਬੜੇ ਵੀ ਸਕਦੇ ਆ ਉੱਥੇ ਹਾਂ ਬਸ ਗੇੜ ਲੱਗੇ ਹੋਇਆ ਉਹ ਜੇ ਕੋਈ ਟੱਕਰ ਵੀ ਪਵੇ ਉਹ ਵੀ ਕਹਿ ਦਿੰਦੀ ਆ ਭੂਆ ਕਿੰਨੇ ਦੀ ਛੁੱਟੀ ਲੈ ਕੇ ਆਈ ਤੁਸੀਂ ਕਦੋਂ ਜਾਣਾ ਮੁੜ ਕੇ ਕੋਈ ਰਾਜੀ ਕੁਛ ਨਹੀਂ ਪੁੱਛਦਾ ਕੋਈ ਬੱਚਿਆਂ ਦੀ ਗੱਲ ਨਹੀਂ ਪੁੱਛਦੇ ਹੈਗੇ ਹੁਣ ਦੇਖੋ ਜੀ ਹੁਣ ਪਹਿਲੇ ਵਾਲੀਆਂ ਗੱਲਾਂ ਤਾਂ ਤੁਸੀਂ ਹੁਣ ਭੁੱਲੇ ਹੀ ਜਾਵੋ ਤੇ ਉਹੀ ਗੱਲ ਕਿ ਮੈਂ ਤਾਂ ਬਹੁਤ ਕੱਟੇ ਗਈ ਹਾਂ ਇੰਡੀਆ ਨੂੰ ਪਰ ਹੋ ਗਿਆ ਮੈਨੂੰ ਕਾਫੀ ਚਿਰ ਸਾਰੀ ਉਮਰ ਇੱਥੇ ਨਹੀਂ ਅਸੀਂ ਤਾਂ ਜਾਂਦੇ ਰਹੀਦਾ ਪਰ ਹੁਣ ਲੋਕਡਾਊਨ ਕਰਕੇ ਨਹੀਂ ਹਾਂਜੀ ਤੇ ਸਾਡੇ ਹੈ ਨਹੀਂ ਕੋਈ ਤਾਂ ਉੱਥੇ ਮੈਂ ਆਪਣੇ ਬੱਚਿਆਂ ਦੇ ਨਾਲ ਇੱਥੇ ਜਿੱਦਾਂ ਵੀ ਹੈਗੀ ਜ਼ਿੰਦਗੀ ਕੱਟੀ ਜਾਂਦੀ ਹੈ ਜੀ ਜੀ ਤੇ ਪਰ ਇੱਥੇ ਵੀ ਅੱਗੇ ਬਹੁਤ ਪ੍ਰੇਮ ਸੀ ਜਦੋਂ ਅਸੀਂ ਜਿਹਨਾਂ ਦਿਨਾਂ ਦੇ ਵਿੱਚ ਆਏ ਸੀ 62 ਜਦੋਂ 63 ਦੇ ਵਿੱਚ ਜਦੋਂ ਆਪਾਂ ਨਾ ਕੋਈ ਦੇਖੀਦਾ ਸੀ ਨਾ ਬਾਹਰ ਅਸੀਂ ਫਟਾਫਟ ਦੇਖਣਾ ਉਹ ਆਪਣੇ ਕੋ ਭੈਣ ਜਾਂਦੀ ਆ ਹਨਾ ਫਲਾਣੀ ਮੋਰੇ ਟੱਕਰੀ ਆ ਜਿਹੜੇ ਗੋਰੇ ਆ ਕਾਲੇ ਆ ਜਿੰਨੇ ਮਰਜ਼ੀ ਟੱਕਰੀ ਜਾਣ ਉਹਨਾਂ ਨੂੰ ਨੀ ਕੁਛ ਨੀ ਕਹਿਣਾ ਉਹਨਾਂ ਨੂੰ ਨੀ ਫਰਕ ਪੈਂਦਾ ਇਹ ਪਿਆਰ ਨੂੰ ਪਿਆਰ ਆ ਫਿਰ ਵੀ ਬਾਬਾ ਜੀ ਦੀ ਮਿਹਰ ਆ ਗੁਰਦੁਆਰੇ ਚ ਆਪਾਂ ਜਾਂਦੇ ਆ ਚਲ ਬਾਣੀ ਸੂਰੀ ਦੀਆਂ ਆ ਨਾ ਤੇ ਅਖੇ ਕੀ ਕਹਿੰਦੇ ਹੁੰਦੇ ਜਿੱਦਾਂ ਦੇ ਖੂਹ ਚ ਆਵਾਜ਼ ਆਉਣੀ ਸਿੱਟਣੀ ਐਡ ਸੁੱਟਣੀ ਆਉਣੀ ਮੁੜ ਕੇ
ਤੇ ਇੱਥੇ ਵੀ ਬਹੁਤ ਫਰਕ ਪੈ ਗਿਆ ਆ। ਹਾਂਜੀ ਹਾਂਜੀ, ਸਿਰਫ ਲੈਣੇ ਦੇਣੇ ਦਾ ਹੰਕਾਰ ਹੀ ਬਹੁਤ ਬਣ ਗਿਆ ਆ। ਚਲੋ ਜੀ, ਜਿੱਦਾਂ ਸਮਾਂ ਹੈਗਾ ਉਦਾਂ ਤੁਸੀਂ ਬਦਲ ਜਾਓ। ਬਹੁਤ ਕੱਟਣਾ ਪੈਣਾ ਜਿੱਦਾਂ ਨਾ, ਹੁਣ ਆਪਾਂ ਤੁਸੀਂ ਵੀ ਸਾਨੂੰ ਦੱਸਦੇ ਦਿਖਾਉਂਦੇ ਆ ਕਿੰਨੀ ਇੰਡੀਆ ਦੇ ਵਿੱਚ ਗਰੀਬੀ ਆ। ਹਾਂਜੀ, ਤੇ ਬਹੁਤ ਮੰਦੇ ਹਾਲ ਆ। ਹਾਂਜੀ, ਉਹਨਾਂ ਨੂੰ ਉਹ ਜਿਹੜੇ ਉਹ ਲੋਕ ਹਨ ਉਹਨਾਂ ਨੂੰ ਅੰਡੀ ਗੁਆਂਢੀ ਵੀ ਨਹੀਂ ਬਣਾਏ ਬੋਲਦੇ। ਹਾਂਜੀ ਹਾਂਜੀ, ਫਿਰ ਜੇ ਤੁਸੀਂ ਅੰਡੀ ਗੁਆਂਢੀ ਮਾੜਾ ਮੋਟਾ ਹੈਗਾ ਤੁਸੀਂ ਉਹਨੂੰ ਵੀ ਦੋ ਰੋਟੀਆਂ ਭਾਵੇਂ ਫੜਾ ਦਿਓ, ਹਨਾ। ਤੇ ਉਹ ਕੋਈ ਸੀਸੇ ਦਿੰਦੇ ਅੱਜ ਕੱਲ੍ਹ, ਹਨਾ, ਪਰ ਹਾਰਡ ਬਹੁਤ ਹੋ ਗਿਆ ਸਿਆਣਿਆਂ ਨੇ ਤੇ ਬਿਲਕੁਲ ਜਾਂਦੇ ਆ। ਹਾਂਜੀ, ਹੁਣ ਜਿੱਦਾਂ ਭੈਣ ਜੀ ਤੁਸੀਂ ਕਹਿੰਦੇ ਸੀ ਵੀ ਬੁੜੀਆਂ ਨੂੰ ਕੁੱਟਦੇ ਆ ਦਿਖਾ ਲਈ ਆ ਜਿਹੜੇ। ਹਾਂਜੀ, ਨਹੀਂ ਉਹ ਦੇਖੋ ਜੀ, ਹੋਰ ਕਈ ਥਾਂ ਹੈਗੇ ਆ ਜੋ ਕੁਛ ਮੀਡੀਆ ਵਿੱਚ ਆਉਂਦਾ ਆ ਉਹ ਸੱਚੇ ਸੱਚ ਆ, ਸੱਚ ਵੀ ਆ। ਲੋਕੀ ਆਪ ਹੀ ਗੱਲਾਂ ਦੱਸੇ, ਸਾਡੇ ਪੁੱਤ ਨੇ ਇਦਾਂ ਕੀਤੀ, ਨਾ ਉਹਨੇ ਇਦਾਂ ਕੀਤੀ, ਦੇਖੇ ਆ ਨਾ ਆਪਾਂ ਦੱਸੇ ਕੋਈ ਪੁੱਛਣ ਨੀ। ਇਹੀ ਮਤਲਬ ਹੋ ਗਿਆ, ਜਿਹਦੇ ਕੋਲ ਚਾਰ ਪੈਸੇ ਉਹ ਬੱਲੇ ਬੱਲੇ ਆ, ਜੇ ਕੋਈ ਸਾਡੇ ਵਰਗੇ ਪੈਸੇ ਨੇ ਸਾਰੀ ਕੰਮ ਖਰਾਬ ਕੀਤਾ ਆ। ਇੱਥੇ ਵੀ ਹੈਗੇ ਜਿਹਨਾਂ ਕੋਲ ਬਹੁਤ ਪੈਸਾ ਆ ਨਾ, ਹਾਂਜੀ ਹਾਂਜੀ, ਭਾਵੇਂ ਸਾਡੇ ਭਾਵੇਂ ਬਾਹਰਲੇ, ਉਹ ਕੋਈ ਦਾਨ ਨਹੀਂ ਕਰ ਸਕਦੇ। ਬਸ ਜੀ, ਬਸ ਇਦਾਂ ਹੀ ਆ, ਹਨਾ। ਤੇ ਜਿਹੜੇ ਹੈਗੇ ਮਾੜੇ ਮੋਟੇ ਗਰੀਬ ਆ ਉਹ ਤਾਂ ਫਿਰ ਵੀ 10-20 ਪੁਆਇੰਟ ਜਿੰਨੇ ਮੈਨੂੰ ਸਾਦਾ ਦੇ ਦਿੰਦੇ ਆ। ਥੈਂਕ ਯੂ ਭੈਣ ਜੀ, ਮੈਂ ਬਹੁਤ ਖੁਸ਼ੀ ਹੋਈ ਆ। ਹਾਂਜੀ, ਦੁਬਾਰਾ ਆਉਣ ਦਾ ਬਹੁਤ ਬਹੁਤ ਥੈਂਕ ਯੂ। ਮੇਰੇ ਦਿਲ ਚ ਸੀਗਾ। ਹਾਂਜੀ, ਓਕੇ। ਤੇ ਮੈਂ ਉਹ ਪੁੱਛਿਆ ਸੀਗਾ ਵੀ ਜੇ ਟਾਈਮ ਨਹੀਂ ਹੈਗਾ ਫਿਰ ਰਹਿਣ ਦਿੰਦੀ ਹੈ ਨਾ। ਥੈਂਕ ਯੂ ਮੇਰੀ ਭੈਣ ਜੀ, ਜੈ ਕਰਦੇਵ, ਸਾਰੇ ਸੁਣਨ ਵਾਲਿਆਂ ਨੂੰ ਵੀ, ਤੁਹਾਨੂੰ ਵੀ ਆਪ ਜੀ। ਹਾਂਜੀ, ਜੈ ਕਰਦੇਵ, ਮੇਰੀ ਭੈਣ ਜੀ, ਧੰਨ ਕਰਦੇਵ ਜੀ। ਹਾਂਜੀ, ਚਰਨ ਗੁਰ ਦੁਆਰਾ ਆਏ ਸੀਗੇ। ਹਾਂਜੀ ਹਾਂਜੀ, ਮੈਂ ਇੱਕ ਹੋਰ ਤੁਹਾਨੂੰ ਖੁਸ਼ਖਬਰੀ ਵੀ ਦੇਣਾ ਚਾਹੁੰਦੀ ਹਾਂ। ਅੱਜ ਸਾਡੇ ਭੋਲੀ ਰਧਾਵਾ ਜੀ ਤਾਂ ਰਾਜ ਰਧਾਵਾ ਜੀ ਦੇ ਪੋਤਾ ਹੋਇਆ ਆ, ਅਤੇ ਪੋਤੇ ਦੀਆਂ ਸਾਡੇ ਕਾਂਛੀ ਟੀ ਵੀ ਦੇ ਸਾਰੇ ਮੈਨੇਜਮੈਂਟ ਪ੍ਰੈਜੈਂਟਰ ਜਿੰਨੇ ਵੀ ਸਾਡੇ ਸੁਣਨ ਵਾਲੇ ਸਾਰਿਆਂ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਲੱਖਾਂ ਲੱਖਾਂ ਕਰੋੜਾਂ ਕਰੋੜਾਂ ਵਧਾਈਆਂ ਹੋਣ। ਭੋਲੀ ਜੀ ਤਾਂ ਰਾਜ ਜੀ ਉਹਨਾਂ ਨੂੰ ਪਰਮਾਤਮਾ ਉਹਨਾਂ ਦੇ ਪੋਤੇ ਨੂੰ ਤੰਦਰੁਸਤੀ ਦੇਵੇ, ਚੜ੍ਹਦੀ ਕਲਾ 'ਚ ਰਹੇ, ਵਧੇ ਫੁੱਲੇ, ਖੂਬ ਪੜ੍ਹਾਈਆਂ ਕਰੇ, ਅਤੇ ਪਰਮਾਤਮਾ ਉਹਨਾਂ ਨੂੰ ਇੱਦਾਂ ਹੀ ਖੁਸ਼ੀਆਂ ਬਸ ਲਿਆਉਂਦਾ ਰਹੇ, ਤਾਂ ਅਸੀਂ ਖੁਸ਼ੀਆਂ ਮਨਾਉਂਦੇ ਰਹੀਏ। ਕਾਂਛੀ ਟੀ ਵੀ 'ਤੇ ਬੈਠੇ ਤਾਂ ਅਜੇ ਤਾਂ ਮੈਂ ਵਧਾਈਆਂ ਦੇ ਦਿੱਤੀਆਂ ਆ, ਪਰ ਅਜੇ ਮੈਂ ਮੂੰਹ ਮਿੱਠਾ ਜਾਣ ਲੱਗੀ ਕਰੂੰਗੀ, ਜ਼ਰੂਰ ਕਰੂੰਗੀ। ਤਾਂ ਬਹੁਤ ਖੁਸ਼ੀ ਹੋਈ ਮੈਨੂੰ ਇਸ ਗੱਲ ਦੀ। ਚਲੋ ਜੀ, ਪੋਤਾ ਆਇਆ, ਦਾਦੀ ਨੇ ਤਾਂ ਫੁੱਲੀ ਨਹੀਂ ਸਮਾਉਂਦੀ, ਬਾਬਾ ਵੀ ਹੈ ਨਾ, ਇੱਦਾਂ ਹੀ ਹੁੰਦੀ ਆ। ਦਾਦੀ ਬਾਬੇ ਜਿਹੜੇ ਹੁੰਦੇ ਆ ਉਹਨਾਂ ਨੂੰ ਚਾਅ ਬੜਾ ਹੁੰਦਾ ਆ, ਪਰਮਾਤਮਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰਹਿਣ ਹਮੇਸ਼ਾ, ਵੱਡੀ ਵੱਡੀ ਉਮਰ ਵਾਲਾ ਕਰੇ ਬੱਚੇ ਨੂੰ, ਹੈ ਨਾ। ਅਤੇ ਆਪਾਂ ਜਿੱਦਾਂ ਗੱਲ ਕਰਦੇ ਸੀਗੇ, ਜਿੱਦਾਂ ਕਿਸੇ ਨੇ ਗਾਲਬ ਨੂੰ ਪੁੱਛਿਆ ਕਿਵੇਂ ਹੋ, ਗਾਲਬ ਨੇ ਹੱਸ ਕੇ ਕਿਹਾ, ਜ਼ਿੰਦਗੀ ਵਿੱਚ ਗਮ ਹੈ, ਗਮ ਵਿੱਚ ਦਰਦ ਹੈ, ਦਰਦ ਵਿੱਚ ਮਜ਼ਾ ਹੈ, ਤਾਂ ਮਜ਼ੇ ਵਿੱਚ ਹਾਮੀ ਆ। ਦੇਖੋ ਜੀ, ਤੁਸੀਂ ਸਿਆਣੇ ਨੂੰ ਵੀ ਕਿਸੇ ਨੂੰ ਪੁੱਛੋਗੇ ਤੂੰ ਕਿੱਦਾਂ ਆ, ਉਹ ਤਾਂ ਇਹ ਜਵਾਬ ਦਊਗਾ, ਦਰਦ ਵਿੱਚ ਆ, ਗਮ ਵਿੱਚ ਆ, ਅਤੇ ਗਮ ਵਿੱਚ ਮਜ਼ਾ ਆ, ਮਜ਼ੇ 'ਚ ਜ਼ਿੰਦਗੀ ਆ। ਬਸ ਜਿੱਦਾਂ ਦੀ ਜ਼ਿੰਦਗੀ ਆ ਉਹਨੂੰ ਮਜ਼ੇ ਨਾਲ ਕੱਢੋ। ਇਹ ਕੋਈ ਭਰੋਸਾ ਨਹੀਂ ਹੈਗਾ, ਅੱਜ ਹੈਗੇ ਹਾਂ, ਕੱਲ੍ਹ ਨੂੰ ਸਾਡਾ ਪਤਾ ਨਹੀਂ ਅਸੀਂ ਹੋਣਾ ਕਿ ਨਹੀਂ ਹੋਣਾ। ਮੈਂ ਕਿ ਅੱਗੇ ਕੋਲ ਨਾਲ ਵੱਧਦੇ ਹਾਂ। ਹੈਲੋ ਜੀ, ਕਾਂਛੀ ਟੀ ਵੀ 'ਤੇ ਸਵਾਗਤ ਹੈ ਜੀ। ਹੈਲੋ ਭੈਣ ਜੀ, ਜੈ ਗੁਰਦੇਵ। ਹਾਂਜੀ, ਧੰਨ ਗੁਰਦੇਵ ਜੀ। ਹਾਂਜੀ, ਮੈਂ ਗੁਰਮੀਤੋ ਸੰਡ ਬੋਲਦੀ ਬੋਲ। ਹਾਂਜੀ ਗੁਰਮੀਤੋ ਸੰਡ ਜੀ, ਤੁਹਾਡਾ ਸਵਾਗਤ ਹੈ ਜੀ। ਹਾਂਜੀ, ਮੈਂ ਕਿਹਾ ਤੁਸੀਂ ਟੌਪਿਕ ਰੱਖਿਆ ਇੰਡੀਆ ਦਾ, ਰਿਸ਼ਤੇਦਾਰੀਆਂ ਦਾ। ਮੈਂ ਰੱਖਿਆ ਸੀਗਾ ਦਾਦੀ ਬਾਬਾ ਜਿਹੜੇ ਆ, ਪੋਤੇ ਪੋਤੀਆਂ ਧੀਆਂ ਦਾ। ਹਾਂਜੀ, ਉਹ ਜਿੱਦਾਂ ਬੱਚੇ ਜਿੱਦਾਂ ਆਪਣੇ ਕਈ ਬੱਚਿਆਂ ਸਾਂਭਦੇ ਆ ਆਪਣੇ ਦਾਦੀ ਬਾਬੇ ਨੂੰ, ਕਈ ਨਹੀਂ ਸਾਂਭਦੇ, ਕਈ ਕਿਰਤ ਕਰਦੇ ਆ। ਹਾਂਜੀ, ਇਹ ਤਾਂ ਹੈਗਾ ਆ ਭੈਣ ਜੀ, ਇੱਦਾਂ ਇਹ ਤਾਂ ਦੇਖੋ ਜੀ, ਇਹ ਤਾਂ ਪੋਤਾ ਤਾਂ ਆਪਣੇ ਕਿਸਮਤ ਦਾ ਸੁੱਖ ਆ, ਜੇ ਸੁੱਖ ਹੋਣਾ ਹੋਵੇ। ਹਾਂਜੀ ਹਾਂਜੀ ਹਾਂਜੀ, ਨਹੀਂ ਜਿਹਨੇ ਦੇਖਣੇ ਉਹਨੇ ਦਾਦੀਆਂ ਬਾਬੇ ਤਾਂ ਭੈਣ ਜੀ ਗੱਲ ਕਰਦੇ ਜਿੱਦਾਂ ਘਟੀ ਜਾਂਦੇ, ਇਹ ਤਾਂ ਭੈਣ ਜੀ ਇੱਥੇ ਵੀ ਫਰਕ ਪੈ ਗਿਆ। ਹਾਂਜੀ, ਇਹ ਇੰਡੀਆ ਤੇ ਹੀ ਆਇਆ ਸਭ ਕੁਝ, ਜ਼ਿਆਦਾ ਆਪਾਂ ਇੰਡੀਆ ਜਾਂਦੇ ਸੀਗੇ। ਹਾਂਜੀ, ਜਦ ਆਪਾਂ ਇੰਡੀਆ ਤੇ ਆਏ ਆ ਤਾਂ ਉਦੋਂ ਆਪਾਂ ਹੋਰ ਗੱਲ ਸੀਗੀ, ਉਹ ਟਾਈਮ ਹੀ ਅਲੱਗ ਹੁੰਦੇ ਸੀ, ਉਹ ਟਾਈਮ ਸੀਗੇ। ਤੇ ਹੁਣ ਗਾਹਾਂ ਜਿਹੜੇ ਬੱਚੇ ਆ ਇਹਨਾਂ ਦਾ ਹੁਣ ਟਾਈਮ ਭੈਣ ਜੀ ਅਲੱਗ ਆ। ਹਾਂਜੀ,
दरवाजे इतना फटके लाए होंगे पता नहीं की गल अगे खुले होंगे टाइम तो हैगा इदा दा पर टाइम भी भैन जी आपां ही कीते होए आ टाइम हां जी हां जी आपां टाइम नूं कहिंदे आ टाइम भी आपां ही कीते होए जिहड़ा इन्ना है ना दखाल ते इन्ना कुछ आपां ही कीते होए आ इंसान ने कीते होए आ इह जी अगे जाना किन्ना चाह हुंदा सगा हुण उत्थे भैन जी इदा आ हुण नहीं उत्थे कोई भी चलदा ना जी हुण नहीं ओह गल्लां रह गईआं और ना को कहिंदे आओ ते ना को कहिंदा रिश्तेदार जाओ जाओ हां जी और नहीं जे को किसे नूं कहिंदा तां मोर ते अगला जणा इही सलाहदा है भई किते जाणा आ जा साडे कोल टाइम नहीं ओ हां जी हां जी गल्लां ते हैगीआं ते इह तां भैन जी मुक गए आ मुक गए बिलकुल हां जी हुण है नहीं गल्लां हां जी इत्थे भी हुण इह फर्क पई जांदा इत्थे भी बहुत फर्क पई जांदा इत्थे भी ओह गल्लां है नहीं गईआं हां जी ਤੇ ਆਪਾਂ ਸਗੇ ਜਿੱਦਾਂ ਆਪਾਂ ਸਾਰਿਆਂ ਨੇ ਇੱਕ ਵਾਰ ਬਹਿਣਾ ਉੱਠਣਾ ਗੱਲਾਂ ਬਾਤਾਂ ਕਰਨੀਆਂ ਇੱਕ ਦੂਜੇ ਨੂੰ ਸੱਦਣਾ ਪਿਆ ਜਾ ਹਾਂਜੀ ਹੁਣ ਨਹੀਂ ਉਹ ਟਾਈਮ ਹੈ ਜੀ ਇਹਨਾਂ ਇਹ ਟਾਈਮ ਚਲੇ ਗਿਆ ਆਪਾਂ ਜੀਆਂ ਦੀ ਨਾ ਗੱਲ ਕਰੀਏ ਇੱਥੇ ਵੀ ਇਹੀ ਤੌਰ ਤੇ ਆ ਹਾਂ ਗਰਮੀ ਤਾਂ ਸੋਹਣੀ ਜੀ ਟਾਈਮ ਸਾਡਾ ਹੁਣ ਬਸ ਮੁੱਕਣ ਵਾਲਾ ਹੀ ਹੈ ਜੀ ਬੈ ਜੀ ਜਿਆ ਕਰਦੇ ਹਾਂ ਧੰਨ ਕਰਦੇ ਹਾਂ ਓਕੇ ਜੀ ਓਕੇ ਥੈਂਕ ਯੂ ਤੁਹਾਡਾ ਤੁਸੀਂ ਆਏ ਹਾਂਜੀ ਬਹੁਤ ਸੋਹਣੀ ਗੱਲਬਾਤ ਕੀਤੀ ਆ ਟਾਈਮ ਤਾਂ ਦੇਖੋ ਜੀ ਬਦਲਦਾ ਰਹਿੰਦਾ ਆ ਅੱਗੇ ਵਾਲੀਆਂ ਗੱਲਾਂ ਤਾਂ ਨਹੀਂ ਹੈਗੀਆਂ ਪਰ ਅਸੀਂ ਇਹ ਉਮੀਦ ਰੱਖਦੇ ਹਾਂ ਪਿਆਰ ਕਰੋ ਹਰ ਇੱਕ ਨਾਲ ਪਿਆਰ ਵਿੱਚ ਇਹ ਸਾਰਾ ਕੁਛ ਹੈਗਾ ਇੱਥੇ ਦੁਨੀਆ 'ਤੇ ਕੁਛ ਨਹੀਂ ਲੈ ਜਾਣਾ ਇੱਥੇ ਰਹਿ ਜਾਣਾ ਪਹਿਲਾਂ ਤੁਹਾਡੀਆਂ ਮਾੜੀਆਂ ਗੱਲਾਂ ਹੁੰਦੀਆਂ ਫਿਰ ਉਹ ਹੀ ਚੰਗੀਆਂ ਹੋ ਜਾਂਦੀਆਂ ਇਹਦੇ ਨੂੰ ਪਹਿਲਾਂ ਹੀ ਚੰਗੀਆਂ ਰੱਖੋ ਪਹਿਲਾਂ ਹੀ ਚੰਗੀਆਂ ਰੱਖੋ ਜੇ ਚੰਗੀਆਂ ਰੱਖੋਗੇ ਤਾਂ ਵਧੀਆ ਆ ਤੁਹਾਡਾ ਪਿਆਰ ਜਿਹੜਾ ਉਹ ਕਾਇਮ ਰਹਿਣਾ ਚਾਹੀਦਾ ਆ ਹੋਰ ਨਹੀਂ ਤਾਂ ਕੋਈ ਯਾਦ ਹੀ ਕਰੂਗਾ ਜੇ ਤੁਸੀਂ ਪਿਆਰ ਕਰੋਗੇ ਤਾਂ ਬੁਰੀਆਂ ਗੱਲਾਂ ਵੀ ਕੋਈ ਨਹੀਂ ਭੁਲਾਉਂਦਾ ਅਤੇ ਚੰਗੀਆਂ ਵੀ ਨਹੀਂ ਭੁਲਾਉਂਦਾ ਜੇ ਚੰਗੀਆਂ ਹੋ ਗਈਆਂ ਤਾਂ ਜ਼ਿਆਦਾ ਵਧੀਆ ਹੋਊਗਾ ਅਤੇ ਉਹ ਤੁਸੀਂ ਆਪਣੀਆਂ ਚੰਗੀਆਂ ਮੈਂ ਤਾਂ ਕਹਿੰਦੀ ਸੋਹਣੀਆਂ ਗੱਲਾਂ ਕਰਿਆ ਕਰੋ ਸੋਹਣੀਆਂ ਕਰੂੰਗੇ ਤਾਂ ਤੁਹਾਨੂੰ ਕੋਈ ਯਾਦ ਕਰ ਲਊਗਾ ਜੈ ਗੁਰਦੇਵ ਧੰਨ ਗੁਰਦੇਵ